रोटी ठेका लॉन्ड्री शावर ट्रकां दा होर भी सामान आसानी नाल मिलेगा। हुणे कॉल करो 360-652-6066 यानी 360-652-6066। ए दो लोकेशनां तो सेवावां प्रदान करदे ने। सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स। फोन नंबर 6167973। PGI चंडीगढ़ अति मैक्स अस्पताल बठिंडा दे मानसिक रोगा अति नशा छुड़ाउन दे माहिर डॉक्टर सतीश थापर हुण अपने क्लिनिक विच हर रोज सवेरे 9 बजे तो 12 बजे तक अते फिर 2 बजे तो लेके शाम 7 बजे तक सलाह ले मिलनगे। पता नोट कर लो, डॉक्टर सतीश थापर इंटीग्रेटिव साइकेट्रिक केयर, सामने गुरुद्वारा साहिब नामदेव रोड बठिंडा। संपर्क नंबर 98142-32345 यानी के 9814232345। ट्रकिंग वाले वीरो ध्यान नाल सुनो, ट्रक जिद्दां दा भी चलाउंदे हो मैनुअल जां ऑटोमैटिक, क्विक ट्रक ल्यूब चेते आही ना रखियो। ट्रक दी बढ़िया सर्विस लई क्विक ट्रक ल्यूब। लो जी तीजी लोकेशन भी खोलती है, एग्जिट 579 फ्रॉम हाईवे 401 इन नापनी। आहो जी, कोई अपॉइंटमेंट नहीं, ड्राइव थ्रू फैसिलिटी, एग्जिट 579 फ्रॉम हाईवे 401 इन नापनी। क्विक ट्रक ल्यूब द वन स्टॉप शॉप, 519-622-0660 या quicktrucklube.com। QTL, बिकॉज वी केयर। क्विक ट्रक ल्यूब। बेकर्सफील्ड विखे यूनियन अते प्लांस रोड दे कॉर्नर ते खुल गया है नवा ट्रक स्टॉप यूनियन विलेज, जिथे मिलदा है वधिया गैस अते बिना बायोडीजल दे वधिया ते सस्ता डीजल, हर तरह दी ग्रोसरी, चाइनीज अते इंडियन रेस्टोरेंट, जिथे मिलेगा वधिया खाना, दो परौंठे सिर्फ 499 च। ट्रक ड्राइवर वीरा लई टू गो अते बैठ के खान लई वधिया जगह, नवे अते पुराने टायरा लई अते ट्रकां दी माइनर रिपेयर लई अज ही कॉल करो सुखी कुम्मण, 6618858 6618588858। एड्रेस 2201 साउथ यूनियन एवेन्यू बेकर्सफील्ड कैलिफोर्निया 93307। यूनियन विलेज। जेबी ट्रक रिपेयर यूपा सिटी, सर्टिफाइड क्यूमिंस, डेट्रॉइट फ्रेटलाइनर, वेस्टर्न स्टार, वॉल्वो, कैटरपिलर अते सीरीज 60 इंजन्स, इंटरनेशनल अते ऑटोमेटिक ट्रांसमिशंस, 5 साल दा फ्रेटलाइन डीलरशिप दा एक्सपीरियंस, ए इंजन, ट्रक, ट्रेलर, एसी, इलेक्ट्रिकल, डीपीएफ, डीईएफ रिपेयर करदे हन, ट्रांसमिशन, रियर एंड, ब्रेक्स, ऑयल चेंज कर देंदे हन, सर्टिफाइड 90 डे DOT इंस्पेक्शन अते सर्टिफाइड एनुअल फेडरल DOT इंस्पेक्शन करते हैं, 100 माइल दे रेडियस विच रोड असिस्टेंस 24/7, नवे कस्टमर्स लई 10% डिस्काउंट, हफ्ते दे 7 दिन सवेर 7 तो शामी 7 बजे तक खुले रहंदे हैं। होर जानकारी लई कॉल जगरूप बॉयल 916-696-0634 या जगराज बल 530-339-15। एड्रेस 3894 रेल रोड एवेन्यू यूबा सिटी। इत्थे हुण ट्रकां दे यूज्ड ते ब्रांड न्यू टायर भी मिलते हैं। प्रोग्राम शमादान दे विच तुहाडा स्वागत है जी। बेकरसफील्ड एरिया दे विच बिजली दे भारी बिलों तो निजात पाउण दे लई अपने घरां ते व्यापारक स्थानां दीआं छत्तां ते सोलर सिस्टम लवाओ जी। संपर्क करो जतिंदर सिंह तूर होरां दे नाल 6617541722 6617541722 दे उत्ते तुसीं संपर्क कर सकदे हो। तुहानूं वाजिब कीमत ते वधिया प्रॉपर्टी वी लै के दे सकदे ने, रीयल स्टेट दा वी कम करदे ने। सिद्धू ट्रक लाइन बेकरसफील्ड नूं सोलो ते टीम ड्राइवर चाहिए ने, ट्रक्कर वीर इन्हां नाल संपर्क कर सकते हैं। इस तों अलावा ट्रक शॉप ते करन वाले कामां दी भी लोड़ है जी इन्हां नूं, जो ऑफ आवर भी कम कर सकते हो। रिहायश का प्रबंध मुफ्त करके दिता जाएगा। जेकर फ्रैशर है तो उन्हूं कम सिखा दिता जाएगा, नहीं तो टायर ते तेल बदली का कम थोड़ा मोटा जानदा होवे, बाकी मुहारत उत्थे तुहानूं सिखा दिती जाएगी। कुलवंत सिंह सिद्धू होरां दा नंबर है जी 6617611888। अकाल ट्रक एंड ट्रेलर सेंटर 200 ट्रांसपोर्ट रोड स्प्रिंगफील्ड विनीपैग, 200 ट्रांसपोर्ट रोड स्प्रिंगफील्ड विनीपैग। इन्हों का बिजनेस का नंबर है जी 204-777-0460
204-770-0460 ਤੇ ਬਲਤੇਜ ਪਨੇਸਰ ਹੋਰਾਂ ਨਾਲ ਕਾਲ ਕਰਕੇ ਤੁਸੀਂ ਇਹ 24/7 ਆਪਾਂ ਕਹਿ ਸਕਦੇ 24 ਘੰਟੇ 7 ਦਿਨ ਖੁੱਲ੍ਹੇ ਨੇ। ਟਰਾਂਸ ਕੈਨੇਡਾ ਚੱਲਣ ਵਾਲੇ ਟਰੱਕਰ ਵੀਰ ਇਸ ਐਡਰੈਸ ਅਤੇ ਨੰਬਰ ਨੂੰ ਖਾਸ ਆਪਣਾ ਧਿਆਨ 'ਚ ਰੱਖਣ ਅਤੇ ਲਿਖ ਕੇ ਰੱਖਣ, ਕਿਉਂਕਿ ਵਿਨੀਪੈਗ ਬਿਲਕੁਲ ਸੈਂਟਰ 'ਚ ਪੈਂਦਾ ਅਤੇ ਤੁਸੀਂ ਇੱਥੇ ਤਮਾਮ ਕੰਮ ਕਰਵਾ ਸਕਦੇ ਹੋ। ਤੁਹਾਡੇ ਰਾਹ ਜਾਂਦਿਆਂ ਗੱਡੀ ਦੀ ਵਿੰਡ ਸਕਰੀਨ ਕਿਤੇ ਕਰੈਕ ਹੋ ਗਈ ਹੈ ਤਾਂ ਤੁਰੰਤ ਬਦਲ ਕੇ ਦੇਣਗੇ। ਬਾਕੀ ਇਲੈਕਟ੍ਰੀਕਲ ਡਾਇਗਨੋਸ, ਬ੍ਰੇਕ, ਆਇਲ ਚੇਂਜ, ਸਸਪੈਂਸ਼ਨ, ਟਾਇਰ ਇੰਸਟਾਲੇਸ਼ਨ, ਇੰਜਨ ਰੀਬਿਲਟ, ਟਰਾਂਸਮਿਸ਼ਨ, ਡਿਫਰੈਂਸ਼ੀਅਲ, ਕਲੱਚ, ਸੀਜ਼ਨਲ, ਬਾਕੀ ਡੀਓਟੀ ਇੰਸਪੈਕਸ਼ਨ ਵੀ ਕਰਵਾ ਕੇ ਦਿੰਦੇ ਨੇ, ਕਿਉਂਕਿ ਗੌਰਮੈਂਟ ਅਪਰੂਵਡ ਟਰੱਕ ਸਟੋਪ ਸ਼ੋਪ ਹੈ। ਸੁਪਰ ਸਟਾਰ ਪਲੰਬਿੰਗ ਐਂਡ ਹੀਟਿੰਗ, ਇੱਥੇ ਤੁਸੀਂ ਕੈਲਗਰੀ ਦੇ ਵਿੱਚ ਹੀਟਿੰਗ ਦਾ, ਗੈਸ ਫਿਟਿੰਗ ਦਾ, ਹੌਟ ਵਾਟਰ ਟੈਂਕ, ਫਾਇਰ ਪਲੇਸ, ਫਰਨਸ ਰਿਪੇਅਰ, ਵਾਟਰ ਸੋਫਟਨਰ, ਰੈਜੀਡੈਂਟ ਐਂਡ ਕਮਰਸ਼ੀਅਲ ਪਲੰਬਿੰਗ ਕਰਾ ਸਕਦੇ ਹੋ। ਸੁਖਪਾਲ ਸਿੰਘ ਬਰਾੜ ਹੋਰਾਂ ਨਾਲ 403-690-1235 ਦੇ ਉੱਤੇ ਸੰਪਰਕ ਕਰ ਸਕਦੇ ਹੋ। ਅਤੇ ਹੁਣ ਸਰਦਾਰ ਜਸਵੀਰ ਸਿੰਘ ਭੱਟੀ ਮੇਰੇ ਨਾਲ ਜੁੜ ਗਏ ਨੇ। ਭੱਟੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਤੁਲੀ ਲੈਬ ਬਾਰੇ ਜਾਣਕਾਰੀ ਦਿਓ ਕੀ ਬਣਿਆ ਜੀ। ਬੜਾ ਟੇਢਾ ਬਸਾ ਛੇੜ ਲਿਆ ਤੁਸੀਂ। ਮੈਨੂੰ ਛੇੜਨਾ ਪੈਣਾ ਜੀ, ਮੈਂ ਬੰਦਾ ਹੀ ਟੇਢਾ। ਠੀਕ ਹੈ ਜੀ। ਹਾਂ, ਅੰਮ੍ਰਿਤਸਰ ਦੇ ਵਿੱਚ ਇੱਕ ਸੈਂਟਰ ਹੈ ਜੀ ਸਾਡਾ ਜੀ, ਇੱਥੇ ਕਰੋਨਾ ਦਾ ਇਲਾਜ ਕੀਤਾ ਜਾਂਦਾ। ਇੱਕ ਸੈਂਟਰ ਬਣਾਇਆ ਗਿਆ ਜਿਹਦੇ ਵਿੱਚ ਤੁਹਾਡੇ ਪਠਾਨਕੋਟ ਦੇ ਕੀ, ਗੁਰਦਾਸਪੁਰ ਦੇ ਕੀ, ਤਰਨ ਤਾਰਨ ਦੇ ਕੀ, ਅੰਮ੍ਰਿਤਸਰ ਦੇ ਮਰੀਜ਼ ਵੀ ਹੁੰਦੇ ਜੀ ਜੀ। ਔਰ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ ਵਿੱਚ ਬੜੀ ਮਸ਼ਹੂਰ ਤੁਲੀ ਲੈਬ ਆ, ਕਾਫੀ ਵੱਡੀ ਲੈਬ ਆ, ਉਹਨੂੰ ਇੱਕ ਆਗਿਆ ਦਿੱਤੀ, ਉਹਨੂੰ ਮਨਜ਼ੂਰੀ ਦਿੱਤੀ ਵੀ ਤੁਸੀਂ ਵੀ ਕਰੋਨਾ ਦੇ ਟੈਸਟ ਕਰ ਸਕਦੇ। ਹੁਣ ਉਹ ਪ੍ਰਾਈਵੇਟ ਅਦਾਰਾ ਸੀਗਾ, ਉਹਨੇ ਸੋਚਿਆ ਹੁਣ ਪੈਸੇ ਕਿਵੇਂ ਕਮਾਉਣੇ, ਐਸੇ ਲੋਕ ਦੁਖੀ ਨੇ ਪੈਸੇ ਮਿੰਟੋ ਮਿੰਟ ਭਰ ਟੋਰਨੇ ਨੇ। ਹਾਂਜੀ, ਆਪਾਂ ਤੁਹਾਡੇ ਸਾਹਮਣੇ ਇੱਕ ਮਾਮਲਾ ਡਿਸਕਸ ਕੀਤਾ ਸੀ ਬਿਨਾਂ ਗਰਭਵਤੀ ਡਾਕਟਰ ਦਾ, ਉਹਦੀ ਡਿਟੇਲ ਜਿਹਨੇ ਜਾਂਦੇ ਵੀ ਉਹ ਗਰਭਵਤੀ ਡਾਕਟਰ ਸੀ, ਉਹ ਅਪੋਲੋ ਹਸਪੀਟਲ ਗਈ ਆਪਣੀ ਡਿਲੀਵਰੀ ਕਰਾਉਣ ਵਾਸਤੇ, ਉਹਨਾਂ ਕਹਿਤਾ ਬੀਬੀ ਜੀ ਪਹਿਲਾਂ ਕਰੋਨਾ ਟੈਸਟ ਕਰਾਓ। ਉਹਨੂੰ ਆਪਣੇ ਕਾਗਜ਼ਾਂ ਨੂੰ ਦਾਖਲ ਕਰ ਲਿਆ, ਉਹਦੇ ਕੋਲੋਂ ਫੀਸ ਵੀ ਲੈ ਲਈ ਹੈ, ਕਰੋਨਾ ਦੀ ਫੀਸ ਵੀ ਲੈ ਲਈ ਹੈ, ਤੇ ਪਰਚੀ ਲਿਖ ਕੇ ਦਿੱਤੀ ਵੀ ਤੁਸੀਂ ਤੁਲੀ ਲੈਬ ਦੇ ਚਲੋ। ਅੱਛਾ ਅੱਛਾ। ਉਹ ਤੁਲੀ ਲੈਬ ਦੇ ਗਈ, ਉਹਨੇ ਆਪਣੀ ਜਿਹੜੀ ਸੀ ਸੈਂਪਲ ਦਿੱਤਾ, ਸੈਂਪਲ ਦੇ ਕੇ ਕਹਿੰਦੇ ਘਰੇ ਚਲ ਜਾਓ, ਤੁਹਾਨੂੰ ਤੁਹਾਡੀ ਰਿਪੋਰਟ ਕਰਿਆ ਜੀ। ਅੱਛਾ ਜੀ। ਹੁਣ ਤੁਲੀ ਲੈਬ ਵਾਲੇ ਕੀ ਕਰਦੇ ਸੀ, ਇਹ ਵੇਲੇ ਸੀ ਵੀ ਇਹ ਪਾਰਟੀ ਕਿੱਦਾਂ ਦੀ ਹੈ, ਸਾਊਂਡ ਆ ਕਿ ਨਹੀਂ ਸਾਊਂਡ। ਸਾਰੇ ਡਾਕਟਰਾਂ ਦਾ ਹੀ ਅੱਜ ਕੱਲ੍ਹ ਇਹੀ ਹਾਲ ਹੋ ਗਿਆ ਜੀ। ਉਹਦੇ ਘਰ ਦੇ ਵਿੱਚ 13 ਜੀ ਸੀ ਸਾਰੇ ਮਿਲਾ ਕੇ ਨੌਕਰ ਚੱਕ। ਅੱਛਾ ਜੀ। ਉਹ ਬੀਬੀ ਨੂੰ ਉਹਨਾਂ ਕਹਿਤਾ ਬੀਬੀ ਜੀ ਤੁਸੀਂ ਪੋਜ਼ਿਟਿਵ ਹੋ, ਰਾਤ ਦੇ 10 ਵਜੇ ਦੱਸੋ। ਹੁਣ ਇਹ ਸੀਗਾ ਵੀ ਜੇ ਇਹ ਪੋਜ਼ਿਟਿਵ ਆ ਗਈ, ਬਾਕੀ ਜਿਹੜੇ 12 ਘਰ ਦੇ ਜੀ ਉਹ ਵੀ ਆਪਣੇ ਟੈਸਟ ਕਰਾਉਂਗੇ, ਸਾਡੀ ਚੰਗੀ ਮਾਇਆ ਬਣ ਮਾਇਆ ਬਣ ਜੂਗੀ ਬਿਲਕੁਲ। ਉਹ ਜਦੋਂ ਬੀਬੀ ਨੂੰ ਰਾਤ ਫੋਨ ਆਇਆ ਵੀ ਬੀਬੀ ਜੀ ਤੁਹਾਡਾ ਕਰੋਨਾ ਪੋਜ਼ਿਟਿਵ ਆਇਆ ਤੇ ਤੁਹਾਨੂੰ ਡਾਕਟਰਾਂ ਦੀ ਟੀਮ ਤੇ ਨਾਲ ਪੁਲਿਸ ਹਾਜ਼ਰੀ ਲੈਣ ਵਾਸਤੇ ਤੁਸੀਂ ਤਿਆਰ ਰਹੋ। ਉਹ ਕਹਿੰਦੀ ਮੈਂ ਠੀਕ ਠਾਕ ਬਿਲਕੁਲ ਹੋ ਗਈ, ਮੈਂ ਡਾਕਟਰ ਆਪ ਆ, ਮੈਨੂੰ ਪਤਾ ਕਰੋਨਾ ਦੇ ਸਿੰਪਟਮਸ। ਨਹੀਂ, ਰਾਤ ਨੂੰ 1 ਵਜੇ ਟੀਮ ਆਈ, ਉਹਨੇ ਚੁੱਕ ਕੇ ਜਿਹੜੀ ਸੀ ਉਹ ਲੈ ਗਈ ਆਪਣੇ ਕਰੋਨਾ ਸੈਂਟਰ ਦੇ ਵਿੱਚ, ਉੱਥੇ ਕਾਰ ਵਾਸ ਕਰਾਂ ਤੁਹਾਨੂੰ। ਅੱਛਾ ਜੀ। ਚਲੇ ਗਏ, ਉਹ ਡਾਕਟਰ ਨੂੰ ਕਹਿੰਦੇ ਤੁਸੀਂ ਮੇਰੇ ਟੈਸਟ ਕਰੋ, ਕਹਿੰਦੇ ਬੀਬੀ ਜੀ ਹੁਣ ਤਾਂ ਕੁਛ ਹੋ ਨਹੀਂ ਸਕਦਾ, ਫਿਰ ਜਾ ਟੈਸਟ ਕਰ। ਅਗਲੇ ਦਿਨ ਜਿਹੜੀ ਸਰਕਾਰੀ ਮੈਡੀਕਲ ਹੈਗਾ, ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਦਾ, ਉਹਦੀ ਲੈਬ ਜਿਹੜੀ ਬੜੀ ਆਧੁਨਿਕ ਲੈਬ ਆ ਜੀ, ਉੱਥੇ ਉਹਦਾ ਟੈਸਟ ਕੀਤਾ ਗਿਆ ਤੇ ਉਹ ਨੈਗੇਟਿਵ ਆਇਆ। ਅੱਛਾ ਜੀ। ਨੈਗੇਟਿਵ ਆਉਣ ਤੋਂ ਬਾਅਦ ਮੁੜ ਕੇ ਫਿਰ ਉਹਦਾ ਟੈਸਟ ਜਿਹੜਾ ਸੀ, ਉਹ ਕਹਿੰਦੇ ਜੀ ਤੁਸੀਂ ਘਰ ਨਹੀਂ ਜਾ ਸਕਦੇ ਅਜੇ, ਜਿੰਨਾ ਚਿਰ ਘੱਟੋ ਘੱਟ 2 ਟੈਸਟ ਨੈਗੇਟਿਵ ਨਾ ਆ ਜਾਣ ਤੁਹਾਨੂੰ 1 ਦਿਨ ਹੋਰ ਰਹਿਣਾ ਪਊ ਇੱਥੇ ਜੀ। ਵਿਚਾਰੀ ਉਸ ਬੀਬੀ ਜਿਹੜੀ ਸੀ ਉਹ ਸੈਂਟਰ ਜਿਹਾ ਬਣਿਆ ਛੁੱਟਾ ਭੱਜਿਆ ਜਾ ਇਹਨਾਂ ਦਾ, ਤੁਹਾਨੂੰ ਪਤਾ ਸਰਕਾਰੀ ਜਿਹੜੇ ਸੈਂਟਰ ਹੁੰਦੇ ਆ, ਉਹਨੂੰ 1 ਦਿਨ ਉੱਥੇ ਰਹਿਣਾ ਪਿਆ, ਗਰਭਵਤੀ ਹੈਗੀ ਆ ਡਿਲੀਵਰੀ ਸਿਰ ਤੇ ਉਹਦੀ ਜੀ। ਅਗਲੇ ਦਿਨ ਫਿਰ ਟੈਸਟ ਕੀਤਾ ਤੇ ਉਹ ਨੈਗੇਟਿਵ ਆ ਗਈ, ਤੇ ਉਹਨੂੰ ਡਾਕਟਰ ਕਹਿੰਦੇ ਤੁਸੀਂ ਘਰੋਂ ਜਾਓ। ਉਹ ਘਰੋਂ ਅੱਗੇ ਡਾਕਟਰ ਕੋਲ ਗਈ, ਅਪੋਲੋ ਹਸਪੀਟਲ ਨੂੰ ਕਹਿਣ ਲੱਗੀ ਜੀ ਮੇਰੀ ਡਿਲੀਵਰੀ ਕਰ ਦਿਓ, ਕਹਿੰਦੇ ਨਾ ਬਿਲਕੁਲ ਨੀ, ਤੁਹਾਡਾ ਇੱਕ ਟੈਸਟ ਕਰਨਾ ਪੋਜ਼ੀਟਿਵ ਹੋ ਗਿਆ, ਅਸੀਂ ਰਿਸਕ ਦੇ ਵੀ ਨਹੀਂ ਲੈਂਦੇ ਜੀ। ਹੁਣ ਦੂਜੇ ਪਾਸੇ ਉਹਨਾਂ ਨੇ ਉਹ ਚਿਲਫ ਲਾ ਲਈ ਸੀ ਤੇ 13 ਬੰਦੇ ਸੀ ਉਹਨਾਂ ਦੇ, ਉਹਨਾਂ ਦੇ ਸਾਰਿਆਂ ਦਾ 13 ਤਾਂ ਵੱਢ ਲੈ ਨਾ ਉਹ। ਹੁਣ ਉਹ ਕੀ ਕੀਤਾ ਕਿ ਉਹ ਬੀਬੀ ਨੂੰ ਜਿਹੜਾ ਸੀ ਪੂਰੇ ਅੰਮ੍ਰਿਤਸਰ ਚ ਕੋਈ ਵੀ ਹਸਪੀਟਲ ਐਡਮਿਟ ਕਰਨ ਲਈ ਤਿਆਰ ਨਹੀਂ ਸੀ, ਸਿਰਫ ਅਮਨਦੀਪ ਹਸਪੀਟਲ ਹੈਗਾ ਇੱਥੇ ਮਲਟੀ ਸਪੈਸ਼ਲ, ਉਹਨੇ ਕਿਹਾ ਕਿ ਅਸੀਂ ਤੁਹਾਡਾ ਇਲਾਜ ਕਰ ਦਿਆਂਗੇ, ਪਹਿਲਾਂ ਅਸੀਂ ਟੈਸਟ ਕਰਾਵਾਂਗੇ ਆਪਣੇ ਲੈਵਲ ਤੇ ਦੋ ਤੁਹਾਡੇ ਜੀ, ਫਿਰ ਕਰਾਵਾਂਗੇ ਦੁਬਾਰਾ ਤੋਂ। ਉਹਨਾਂ ਆਪਣੇ ਲੈਵਲ ਤੇ ਫਿਰ ਟੈਸਟ ਕੀਤੇ ਤੇ ਫਿਰ ਜਾ ਕੇ ਉਹ ਬੀਬੀ ਨੂੰ ਗਲੂਕੋਜ਼ ਵੀ ਲੱਗਾ, ਖੂਨ ਵੀ ਲੱਗਾ, ਫਿਰ ਜਾ ਕੇ ਕਿਤੇ ਡਿਲੀਵਰੀ ਰੋਲਤੀ ਸੀ ਵਿਚਾਰੀ। ਇੱਥੇ ਬਠਿੰਡੇ ਵੀ ਆਹੀ ਹਾਲ ਕੀਤਾ ਸੀ ਜੀ, ਇੱਕ ਨੇ ਉਹ ਬਿਨਾਂ ਟੈਸਟ ਤੋਂ ਹੀ ਡਾਕਟਰ ਨੇ ਜਵਾਬ ਦੇ ਦਿੱਤਾ ਸੀ।
ਇੱਥੇ ਤੁਸੀਂ ਮੱਧ ਪ੍ਰਦੇਸ਼ ਲੈ ਲਓ, ਮੱਧ ਪ੍ਰਦੇਸ਼ ਇੰਦੌਰ ਦਾ ਬੀਐਮਬੀ ਟੌਪ ਦੇ ਡਾਕਟਰ, ਟੌਪ ਦੇ ਡਾਕਟਰ, ਮਤਲਬ ਜਦੋਂ ਡਾਕਟਰ ਜਾਂਦੇ ਸੀ ਤੇ ਡਾਕਟਰ ਵੱਡੇ ਵੱਡੇ ਉਹਨਾਂ ਪੈਰਾਂ ਥੱਲੇ ਹੱਥ ਰੱਖਦੇ ਸੀ। ਉਹ ਜਿਹੜਾ ਡਾਕਟਰ ਸੀ ਉਹਨੂੰ ਜਿਹੜੀ ਕਰੋਨਾ ਆ ਗਿਆ ਤੇ ਉਹ ਕਈ ਹੋਸਪਿਟਲ ਦੀ ਵਾਈਫ ਲੈ ਕੇ ਗਈ, ਜਿਹਨੂੰ ਐਡਮਿਟ ਕਰ ਲਓ, ਕਿਸੇ ਐਡਮਿਟ ਨਹੀਂ ਕੀਤਾ ਸੀ, ਉਹਨੂੰ ਸਰਕਾਰੀ ਹੋਸਪਿਟਲ ਜਾ ਕੇ ਐਡਮਿਟ ਹੋਣਾ ਪਿਆ ਤੇ ਪੰਜਵੇਂ ਦਿਨ ਜਾ ਕੇ ਉਹ ਨੈਗੇਟਿਵ ਆਇਆ ਤੇ ਫਿਰ ਉਹਨੇ ਸਾਰਿਆਂ ਨੂੰ ਝਾੜਾਂ ਪਾਈਆਂ ਵੀ ਕਿੰਨਾ ਤੁਹਾਡਾ ਕੰਮ ਸੀ। ਮਤਲਬ ਲੋਕਾਂ ਚ ਇੰਨੀ ਦਹਿਸ਼ਤ, ਲੋਕ ਕਹਿੰਦੇ ਸੈਲਫਿਸ਼ ਹੋ ਗਏ, ਖੂਨ ਸਾਡੇ ਤੇ ਸਫੈਦ ਹੋ ਗਏ ਜੀ। ਹੁਣ ਤੁਲੀ ਲੈਬ ਦੀ ਇੱਕ ਸ਼ਿਕਾਇਤ ਨੀ, ਕਈ ਸ਼ਿਕਾਇਤਾਂ ਆਈਆਂ। ਅੱਛਾ ਜੀ, ਤੁਲੀ ਲੈਬ ਕੀ ਕਰਦਾ ਸੀ, ਕਹਿੰਦਾ ਸੀ ਆਹ ਤੁਹਾਡਾ ਟੈਸਟ ਹੈ ਜੀ, ਤੁਹਾਡਾ ਤੁਸੀਂ ਚਲੇ ਜਾਓ ਫਲਾਣੇ ਹਸਪੀਟਲ ਦੇ ਵਿੱਚ, ਤੁਹਾਨੂੰ ਇੱਥੇ ਭੇਜ ਦਿੰਦੇ ਅੱਛਾ। ਉਹ ਵੀ ਦਾਲ ਉਹਨੇ ਕੰਮ ਬੰਨਿਆ ਹੋਇਆ ਸੀ, ਉਹ ਈਐਮਸੀ ਹਸਪੀਟਲ ਸੀਗਾ ਜਿਹਦੇ ਬਹੁਤ ਛੋਟਾ ਹਸਪੀਟਲ, ਉਹਦਾ ਅੱਜ ਦੀਆਂ ਕਈ ਬ੍ਰਾਂਚਾਂ ਬਣ ਚੁੱਕੀਆਂ। ਉੱਥੇ ਭੇਜਦਾ ਸੀ ਤੇ ਨਾਲ ਹੀ ਕਹਿ ਦਿੰਦਾ ਸੀ ਇਹਦਾ ਪੋਜ਼ਿਟਿਵ ਆ ਜੀ, ਤੁਸੀਂ ਆਪਣਾ ਜੋ ਕਰਨਾ ਕਰ ਲਓ, ਤੁਸੀਂ ਉਹ ਉਹਨੂੰ ਦਾਖਲ ਕਰ ਲੈਂਦੇ, ਦਾਖਲ ਕੈਲਕੂਲੇਸ਼ਨ ਪੂਰੀ ਲਾਉਂਦੇ ਸੀ। ਮੈਂ ਡਾਕਟਰ ਨੂੰ ਤੁਹਾਨੂੰ ਗੱਲ ਦੱਸਣ ਲੱਗਾ ਵੀ ਮੇਰੇ ਮੇਰੇ ਰਿਸ਼ਤੇਦਾਰ ਫੋਨ ਆ ਗਿਆ ਕਿ ਇੱਦਾਂ ਫਲਾਣੇ ਬੰਦੇ ਦੀ ਜਿਹੜੀ ਹੈ ਮੋਢਾ ਉੱਤਰ ਗਿਆ। ਅੱਛਾ ਜੀ, ਉਹਨੇ ਕਿਹਾ ਮੋਢਾ ਟੁੱਟ ਗਿਆ। ਜਦੋਂ ਉਹ ਹੋਸਪਿਟਲ ਲੈ ਕੇ ਆਏ, ਮੈਂ ਡਾਕਟਰ ਨੂੰ ਫੋਨ ਕੀਤਾ, ਮੈਂ ਕਿਹਾ ਜੀ ਚੈੱਕ ਕਰ ਲਓ, ਕਹਿੰਦੇ ਕੋਈ ਗੱਲ ਨੀ, ਚੈੱਕ ਕੀਤਾ ਤਾਂ ਮੋਢਾ ਉਤਰਿਆ ਸੀ ਉਹਦਾ ਜੀ, ਉਹ ਚੜਾਤਾ ਮੋਢਾ ਉਹਦਾ, ਉਹ ਠੀਕ ਠਾਕ ਹੋ ਗਿਆ ਤੇ ਚਾਰ ਦਿਨ ਨੂੰ ਰੱਖਿਆ ਤੇ ਚੌਂ ਦਿਨਾਂ ਚ 1.25 ਲੱਖ ਦੀ ਗੱਲ ਬਣਾ ਦਿੱਤਾ, ਮੋਢਾ ਉਤਰਿਆ ਸੀ, ਕੀਤਾ ਕੁਝ ਨੀ ਆਪਾਂ। ਦੱਸੋ ਇਹ ਹਾਲ ਹੈ ਸਾਡਾ। ਬਿਲਕੁਲ ਪੱਟੀ ਸਾਹਿਬ, ਬਹੁਤ ਸਥਿਤੀਆਂ ਜਿਹੜੀਆਂ ਨੇ ਹਾਸੋਹੀਣੀਆਂ ਬਣਾ ਕੇ ਰੱਖ ਦਿੱਤੀਆਂ ਨੇ। ਇੱਥੇ ਕੱਲ੍ਹ ਵੀ ਮੈਂ ਗੱਲ ਕਰਕੇ ਹਟਿਆ ਸੀ, ਸਾਡੇ ਇੱਕ ਇੱਥੇ ਹਸਪਤਾਲ ਆ, ਉਹ ਪਹਿਲਾਂ ਤਾਂ ਸੈਕਸ ਡਿਟਰਮੀਨੇਸ਼ਨ ਉਹਦੇ 'ਚ ਫਸ ਗਿਆ, ਫਿਰ ਉੱਥੇ ਇੱਕ ਉਈ ਧੱਕਮ ਧੁੱਲੇ 'ਚ ਬੰਦਾ ਜੋ ਬੁੜੀ ਮਾਰਤੀ, ਠੀਕ ਹੈ ਜੀ, ਉਹਨਾਂ ਨੂੰ ਕਹਿੰਦੇ ਪੈਸੇ ਲਿਆਓ, ਪਤਾ ਨਹੀਂ ਕੀ ਕੀਤਾ, ਉਹਦੇ ਪੱਥਰੀ ਦਾ ਆਪਰੇਸ਼ਨ ਕਰਾਉਣਾ ਹੈ, ਉਹ ਮਰ ਗਈ, ਉਹ ਵਿਚਾਰੇ ਉੱਥੋਂ ਢਿੱਡ ਪਾੜ ਕੇ ਨਾਲ ਹੋਰ ਵੱਢਤੀ। ਅਤੇ ਮੈਨੂੰ ਕੱਲ੍ਹ ਪਰਸੋਂ ਫੋਨ ਆਇਆ ਇੱਕ ਬੀਬੀ ਦਾ, ਕਹਿੰਦੀ ਜੀ ਮੇਰਾ ਘਰ ਵਾਲਾ ਕੈਂਸਰ ਨਾਲ ਮਰ ਗਿਆ, ਉਹਦੇ ਬਿੱਲ ਲੈਣੇ ਆ, ਕਹਿੰਦੀ 20,000 ਰੁਪਇਆ ਬਿੱਲ ਦੇਣ ਦਾ ਹੀ ਮੰਗੀ ਜਾਂਦੇ। ਦੱਸੋ ਕੀ ਕਰੂ ਬੰਦਾ ਉੱਥੇ, ਦੱਸੋ। ਫਿਰ ਜਦੋਂ ਫਿਰ ਉੱਤੋਂ ਕਾਨੂੰਨ ਕਹਿੰਦੇ ਵੀ ਸਾਡੇ ਹੱਕ ਦਾ ਹੀ ਬਣਾਓ, ਵੀ ਸਾਡੇ ਗਲ 'ਚ ਹੱਥ ਕੋਈ ਨਾ ਪਾਵੇ, ਆਹ ਤਾਂ ਸਥਿਤੀ ਬਣੀ ਹੋਈ ਆ, ਬੜੀ ਸਥਿਤੀ ਮਾੜੀ ਆ ਜੀ। ਹੁਣ ਕੀ ਲੱਗੇ, ਹੁਣ ਜਦੋਂ ਉਹ ਹੋਸਪਿਟਲ ਦੀ ਤੇ ਇਹਦੀ ਬਦਨਾਮੀ ਬੜੀ ਹੋ ਗਈ ਤੇ ਮਾਮਲਾ ਜਿਹੜਾ ਸੀ ਪੰਜਾਬ ਸਰਕਾਰ ਤੋਂ ਪੁੱਜ ਗਿਆ ਤੇ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸੀ ਉਹਨਾਂ ਨੇ DGP ਨੂੰ ਕਹਿਤਾ ਵੀ ਇਹਨਾਂ ਹੋਸਪਿਟਲ ਦੀ ਤੇ ਲੈਬ ਦੀ ਇਮੀਡੀਏਟਲੀ ਵਿਜੀਲੈਂਸ ਇਨਕੁਆਇਰੀ ਕਰਾਈ ਜਾਵੇ ਤੇ CM ਨੇ ਕਹਿਤਾ ਜੀ ਇਨਕੁਆਇਰੀ ਵਿਜੀਲੈਂਸ ਕਰੇਗਾ। ਇਹ ਵੈਸੇ ਵਾਕਿਆ ਤੁਹਾਡੀ ਗੱਲ ਸਹੀ ਹੈ, ਦੂਜਾ ਮਾਨਸਾ ਦਾ ਵੀ ਸਰਕਾਰੀ ਹਸਪਤਾਲ ਦਾ ਵਿਜੀਲੈਂਸ ਨੂੰ ਦਿੱਤਾ ਕਿਉਂਕਿ ਉੱਥੇ ਵੀ ਬੜੀਆਂ ਗੜਬੜਾਂ ਸੀ, ਤੁਸੀਂ ਆਹ ਗੱਲ ਕਰ ਲਓ ਫਿਰ ਮੈਂ ਉਹ ਕਰੂੰਗਾ। ਉਹਦੇ ਵਿੱਚ ਕੀ ਕੀਤਾ ਜੀ, ਵਿਜੀਲੈਂਸ ਜਾ ਕੇ ਲੈਬ ਵੀ ਜਿਹੜੀ ਸੀ ਲੋਕ ਕਰਤੀ ਤੇ ਹਸਪੀਟਲ ਲੋਕ ਕਰਤਾ, ਦੋਵਾਂ ਦਾ ਸਮਾਨ ਚੁੱਕ ਲਿਆ ਤੇ ਗੜਬੜਾ ਕਾਫੀ ਮਿਲੀ, ਇੱਕ ਨਹੀਂ ਬੜੀ ਕਾਫੀ ਗੜਬੜ ਮਿਲੀ ਉਹਨਾਂ। ਅੱਛਾ ਜੀ, ਉਹਨਾਂ ਦੇ ਖਿਲਾਫ 307, 506 ਤੇ 409 ਕਰੀ 3 ਧਾਰਾ ਸਰ ਦੋਵਾਂ ਦੇ ਖਿਲਾਫ ਪਰਚਾ ਦਰਜ ਕਰਤਾ, ਕਰੀਬ ਅੱਧੀ ਦਰਜੀ ਡਾਕਟਰਾਂ ਦੇ ਖਿਲਾਫ ਤੇ ਤੁੰਦੀ ਵਾਲੇ ਲੈਬ ਵਾਲਿਆਂ ਦੇ ਖਿਲਾਫ। ਤੁੱਲੀ ਲੈਬ ਜਿਹੜੀ ਮਾਲਕ ਆ ਬੀਬੀ, ਪੱਤਰਕਾਰ ਨੇ ਕਹਿੰਦੇ ਖਬਰ ਲਾਈ ਪੁਲਿਸ ਦੇ ਅਭਿਆਨ ਤੇ ਵੀ ਪੁਲਿਸ ਨੇ ਸਾਨੂੰ ਆਹ ਕੁਝ ਦੱਸਿਆ ਤੇ ਫੋਨ ਕੀ ਕਰਦੀ ਪੱਤਰਕਾਰ ਨੂੰ ਜੀ, ਮੈਂ ਕਹਿੰਦੀ ਆ ਤੇਰੀ ਨੌਕਰੀ ਬਚੀ ਰਵੇ। ਅੱਛਾ ਅੱਛਾ ਅੱਛਾ, ਉਹ ਪੱਤਰਕਾਰ ਵੀ ਅੱਗੋਂ ਜੀ ਕਹਿੰਦੇ ਬੀਬੀ ਜੀ ਮੈਨੂੰ ਨੌਕਰੀ ਦੀ ਲੋੜ ਹੀ ਨੀ, ਮੇਰੇ ਆਪਣੇ ਬਿਜਨਸ ਚੱਲਦੇ ਛੁੱਟੀ ਕਰੋ, ਮੈਂ ਤਾਂ ਅਖਬਾਰ ਨੂੰ ਰਿਲੀਵ ਨੀ ਕਰ ਰਹੀ ਜੀ, ਮੇਰੀ ਮੇਰਾ ਉਹਨਾਂ ਤੇ ਜਸਤੀਫਾ ਪਿਆ ਉਹਨਾਂ ਕੋਲੇ। ਕਹਿੰਦੀ ਫਿਰ ਤਾਂ ਹੀ ਤੂੰ ਪੰਗੇ ਨੇ ਨਹੀਂ ਸਮਝ ਲਓ, ਕਹਿੰਦਾ ਜੀ ਮਤਲਬ ਤੁਹਾਨੂੰ ਹੀ ਵੇਖੋ ਵੀ ਫਿਰ ਮਾਲਕਾਂ ਨੂੰ ਫੋਨ ਕੀਤਾ, ਮਾਲਕਾਂ ਦਾ ਫੋਨ ਪੱਤਰਕਾਰ ਨੂੰ ਆਇਆ ਚੱਲ ਥੋੜਾ ਬਹੁਤ ਲਿਹਾਜ਼ ਕਰ ਲਈਆ। ਅੱਛਾ ਅੱਛਾ, ਇਹਦੀ ਗੱਲ ਨਹੀਂ ਆਇਆ ਆਇਆ, ਹੁਣ ਵੇਖੋ ਮਾਲਕਾਂ ਨੇ ਵੀ ਕਹਿਤਾ, ਪੱਤਰਕਾਰ ਨੇ ਫਿਰ ਖਬਰ ਲਾਈ, ਉਹਨੂੰ ਫਿਰ ਧਮਕੀ ਆਈ, ਕਹਿੰਦਾ ਜੋ ਕਰਨਾ ਕਰ ਲਓ, ਵੇਖੀਓ ਜੋ ਮੈਂ ਜਿੰਨੀ ਮਰਨਾ ਟਿੱਕੇ ਬਈ ਵਾਰ ਵਾਰ ਫਿਰ ਮਰਨਾ ਆਪਾਂ ਜੀ, ਹੁਣ ਉਹਨੂੰ ਧਮਕੀ ਦਿੱਤੀ, ਹੁਣ ਵਿਜੀਲੈਂਸ ਛਾਪੇ ਮਾਰਦਾ ਸੀਗਾ, ਇਹ ਸਾਰੇ ਘਰੋਂ ਬਘਰ ਹੋਏ ਪਏ ਸੀ ਭੱਜੇ ਛੇਕੇ ਲੱਗ ਕੇ ਜੀ, ਕੋਰਟ ਚ ਗਏ, ਕੋਰਟ ਨੇ ਐਂਟੀਸਪਿਟੀ ਬੇਲ ਨਹੀਂ ਦਿੱਤੀ, 307 ਦੇ ਮਾਮਲੇ ਦੀ ਬੇਲ ਬਹੁਤ ਘੱਟ ਮਿਲਦੇ, ਹਾਈ ਕੋਰਟ ਚ ਨਹੀਂ ਮਿਲੀ ਜੀ। ਹੁਣ ਉਹਨਾਂ ਆਪਣੀ ਅਪਰੋਚ ਲੜਾ ਕੇ ਜਿਹੜੇ ਮੁੱਖ ਮੰਤਰੀ ਨੂੰ ਕਹਿੰਦੇ ਆ ਵੀ ਜਿਹੜਾ ਵਾਅਦਾ ਕਰਦੇ ਉਹ ਪੂਰਾ ਕਰਦੇ, ਹੁਣ ਉਸੇ ਮੁੱਖ ਮੰਤਰੀ ਦੇ ਆਦੇਸ਼ਾਂ ਦੇ ਉੱਤੇ ਇਹ ਜਿਹੜਾ ਕੇਸ ਆ ਪੁਲਿਸ ਨੂੰ ਦੇ ਦਿੱਤਾ ਗਿਆ, ਥਾਣੇ ਨੂੰ ਦੇ ਦਿੱਤਾ ਗਿਆ ਜੀ। ਆਮ ਤੌਰ ਤੇ ਹੁੰਦਾ ਸੀ ਵੀ ਆਮ ਪੁਲਿਸ ਕੋਲੋਂ ਲੈ ਕੇ ਤੇ ਵਿਜੀਲੈਂਸ ਨੂੰ ਕੇਸ ਦਿੱਤਾ ਜਾਂਦਾ ਵੀ ਉਹ ਨਿਰਪੱਖ ਜਾਂਚ ਕਰੇ, ਜਾਂਚ ਕਰੇ ਹਾਂਜੀ। ਪਹਿਲੀ ਵਾਰੀ ਹੋਇਆ ਕਿ ਵਿਜੀਲੈਂਸ ਤੋਂ ਲੈ ਕੇ ਉਹ ਥਾਣਾ ਪੁਲਿਸ ਨੂੰ ਦਿੱਤਾ ਗਿਆ। ਅੱਛਾ ਜੀ, ਹੁਣ ਥਾਣਾ ਪੁਲਿਸ ਕੀ ਕਰੇਗੀ, ਇਨਕੁਆਇਰੀ ਕਰੇਗੀ, ਮੋਟਾ ਰਾਸ਼ਨ ਲਵੇਗੀ, 307 ਚੋਂ ਉਡਾ ਦੇਗੀ ਤੇ ਆਟੋਮੈਟਿਕਲੀ ਬੇਲ ਹੋ ਜਾਣੀ, ਫਿਰ ਤੇ ਬੇਲ ਦੀ ਲੋੜ ਹੀ ਨਹੀਂ, ਹੋ ਜਾਣੀ ਹੈ ਜੀ, ਹੋ ਜਾਣੀ ਹੈ ਬਿਲਕੁਲ।
ਇੰਨੇ ਹੱਥ ਲੰਮੇ ਹੁਣ ਸਰਕਾਰ ਦੇ ਉੱਤੇ ਕਾਰਗੁਜ਼ਾਰੀ ਤੇ ਵੀ ਸਵਾਲ ਲੱਗਿਆ ਉਹਦੇ ਕੋਈ ਸੰਤਰੀ ਕੋਈ ਮੰਤਰੀ ਕੋਈ ਅਹਿਲਕਾਰ ਕੋਈ ਗੁਰਗੇ ਕੋਈ ਛੁਰਗੇ ਛੰਮ ਦਿੱਤੇ ਮੈਂ ਕਿਹਾ ਜੀ ਇਹਦੇ ਵਿੱਚ ਬੜਾ ਹੁੰਦਾ ਕਿਉਂਕਿ ਜਿਹੜੇ ਚੋਰ ਡਕੈਤ ਹੁੰਦੇ ਇਹਨਾਂ ਨੇ ਤਾਂ ਭੰਡਾਰਾ ਵੰਡਣਾ ਹੁੰਦਾ ਲੋਕਾਂ ਦਾ ਲੁੱਟ ਕੇ ਅੱਗੇ ਦੇਣਾ ਹੁੰਦਾ ਇਹਨਾਂ ਨੇ ਤਾਂ ਮਨਦੀਪ ਸਿੰਘ ਮੰਨੇ ਨੇ ਕੀ ਕੀਤਾ ਉਹਦੇ ਖਿਲਾਫ਼ ਜਾ ਕੇ ਮੁਜ਼ਾਹਰਾ ਕੀਤਾ ਇਹਨਾਂ ਨੂੰ ਗ੍ਰਿਫ਼ਤਾਰ ਡਾਕਟਰ ਨੂੰ ਗ੍ਰਿਫ਼ਤਾਰ ਕਰੋ ਕਿਉਂ ਨੀ ਕਰਦੇ ਤੁਸੀਂ ਕਾਤਲ ਨੇ ਨਾ ਕਈ ਬੰਦੇ ਮਾਰੇ ਨੇ ਜੀ ਉਹਨਾਂ ਨੇ ਉਹ ਸਟਾਫ ਰੱਬ ਦੇ ਸਾਹਮਣੇ ਖੜਾ ਕੱਟਾ ਮੁਜ਼ਾਹਰਾ ਕਰਨ ਵਾਸਤੇ ਉਹਦੇ ਖਿਲਾਫ਼ ਉਹਨਾਂ ਦਾ ਸਟਾਫ ਨਿਕਲ ਕੇ ਜਿਹੜੇ ਮੁਜ਼ਾਹਰਾ ਖੜੇ ਨੇ ਖਿਲਾਫ਼ ਮੁਜ਼ਾਹਰਾ ਕਰਨ ਦੇ ਵਿੱਚ ਪੁਲਿਸ ਖੜੀ ਉਹਦੇ ਵਿੱਚ ਮੁਜ਼ਾਹਰਾ ਹੋ ਰਿਹਾ ਜੀ ਇਹ ਹਾਲ ਆ ਸਾਡਾ ਸੱਚ ਨੂੰ ਸੱਚ ਕਰਨ ਲਈ ਤਿਆਰ ਨਹੀਂ ਅਸੀਂ ਅੱਗੇ ਪੁਲਿਸ ਆਪਣਾ ਕੰਮ ਕਰੇ ਜੇ ਪੁਲਿਸ ਆਪਣਾ ਇਮਾਨਦਾਰੀ ਦਾ ਕੰਮ ਕਰੇ ਕਿਸੇ ਮੁਜ਼ਾਹਰਾ ਕਰਨ ਦੀ ਲੋੜ ਨਹੀਂ ਆ ਬਿਲਕੁਲ ਮੈਂ ਜੀ ਪੱਟੀ ਸਾਹਿਬ ਤੁਹਾਨੂੰ ਗੱਲ ਦੱਸਦਾ ਬੜੀ ਸਮੇਂ ਦੀ ਇਹ ਤਾਂ ਬੜਾ ਧੰਦਾ ਗੋਰਖ ਧੰਦਾ ਚੱਲਿਆ ਪਿਆ ਦੇਖੋ ਮਰੀਜ਼ ਵੇਚਣ ਦੀ ਗੱਲ ਸੁਣੀ ਹੈ ਕਿਤੇ ਦੇਖੋ ਮਰੀਜ਼ ਵੇਚਿਆ ਕਿਤੇ ਸੁਣੀ ਹੈ ਗੱਲ ਨਹੀਂ ਨਹੀਂ ਮਾਨਸਾ ਸਰਕਾਰੀ ਹਸਪਤਾਲ ਦੇ ਵਿੱਚ ਮਰੀਜ਼ ਵੇਚਦੇ ਆ ਉਹ ਕਿਵੇਂ ਜਿਹੜੇ ਆਯੁਸ਼ਮਾਨ ਉਹ ਵਾਲੇ ਬੀਮੇ ਵਾਲੇ ਮਰੀਜ਼ ਨੇ ਉਹ ਜਦੋਂ ਸਰਕਾਰੀ ਹਸਪਤਾਲ 'ਚ ਚਲਾ ਗਿਆ ਉੱਥੇ ਕਹਿ ਦਿੰਦੇ ਸਾਡੇ ਕੋਲ ਇਲਾਜ ਨਹੀਂ ਫਿਰ ਉੱਥੋਂ ਦਾ ਵੱਡਾ ਡਾਕਟਰ ਆਪਦੇ ਗੁਰਗੇ ਨਾਲ ਵੇਚ ਕੇ ਪ੍ਰਾਈਵੇਟ ਹਸਪਤਾਲ ਨੂੰ 10,000-15,000 ਚ ਮਰੀਜ਼ ਵੇਚ ਦਿੰਦਾ ਸੀ ਵੀ ਤੂੰ ਇਲਾਜ ਕਰਦੇ ਹਾਂਜੀ ਉਹ ਵਿਜੀਲੈਂਸ ਨੇ ਡੁੱਕੇ ਹੁਣ ਉੱਥੋਂ ਦੇ ਵੱਡੇ ਪ੍ਰਾਈਵੇਟ ਡਾਕਟਰ ਭੱਜੇ ਹੋਏ ਨੇ ਜਦੋਂ ਹੁਣ ਉੱਥੇ ਆ ਗਿਆ ਫਿਰ ਉਹ ਪ੍ਰੈਸ਼ਰ ਪਊਗਾ ਸਰਕਾਰ ਤੇ ਇਹਨਾਂ ਦੀ ਏਜੰਸੀ ਜਿਹੜੀ IMA ਉਹ ਇਹਨਾਂ ਦੇ ਹੱਕ 'ਚ ਖੜੂਗੀ ਮੈਂ ਤਾਂ ਹੈਰਾਨ ਹਾਂ ਕਿ IMA ਵੀ ਨਹੀਂ ਸੋਚਦੀ ਵੀ ਇਹੋ ਜਿਹੇ ਬੰਦਿਆਂ ਦੇ ਹੱਕ 'ਚ ਤੁਸੀਂ ਕਿਉਂ ਖੜਦੇ ਹੋ ਫਿਰ ਉੱਥੇ ਜੇ ਹੋਰ ਆ ਡੋਪ ਟੈਸਟ ਸਰਕਾਰ ਨੇ ਬੰਦੂਕਾਂ ਲਈ ਜ਼ਰੂਰੀ ਕਰਤੇ ਮੇਰੇ ਵਰਗਾ ਖਾ ਪੀ ਕੇ ਜਾਂਦਾ ਰੁਪਈਆ 20,000 ਦਿੰਦਾ ਡੋਪ ਟੈਸਟ ਪਾਸ ਬਿਲਕੁਲ ਠੀਕ ਜੀ ਬਿਲਕੁਲ ਠੀਕ ਹੈ ਜੋ ਕਰਦੇ ਚੈੱਕ ਇਨ ਕਰਦੇ ਨਹੀਂ ਹਾਂ ਡੋਪ ਟੈਸਟ ਕਰਨ ਵਾਸਤੇ ਘੱਟੋ ਘੱਟ 2 ਦਿਨ ਚਾਹੀਦੇ ਉਹਦਾ ਪਿਸ਼ਾਬ ਟੈਸਟ ਕੇ ਜਾਓ ਜੀ ਠੀਕ ਓਕੇ ਜੀ ਪੈਸੇ ਦੋ ਤੇ ਜਾਓ ਜੀ ਕੋਈ ਗੱਲ ਪੈਸਾ ਦੇ ਜਾਓ ਸੋ ਆਹ ਚੀਜ਼ਾਂ ਨੇ ਜੀ ਕਾਲ ਲੈ ਲਈਏ ਫਿਰ ਆਪਾਂ ਅੱਗੇ ਚੱਲਦੇ 9164 ਤੇ ਆਉਣੇ ਰਹੋ ਸਤਿ ਸ੍ਰੀ ਅਕਾਲ ਜੀ 9164 ਤੇ ਆਉਣੇ ਰਹੋ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਅਕਾਲ ਮੈਂ ਆਪਣਾ ਬੋਲਦਾ ਜੈਤੋ ਕੋਲ ਅਰਮਾਨਾ ਲਵੇਦ ਸਿੰਘ ਸੁਖਦੀਪ ਆ ਮੇਰਾ ਨਾਂ ਜੀ ਜੀ ਬੋਲੋ ਜੀ ਤੇ ਹਾਂਜੀ ਮੇਰਾ ਜੀ ਆਪਣਾ ਇਹੀ ਹੈ ਵੀ ਜਿਹੜੇ ਆਪਣੇ ਪੰਜਾਬ ਦੇ ਵਿੱਚ ਆ 2-3 ਬੋਲਦੇ ਆ ਨਿਸ਼ਾਂਤ ਸ਼ਰਮਾ ਹੋਇਆ ਸੂਰੀ ਅਰਕੇ ਹੋਏ ਜਾਂ ਹੋਰ ਜਿਵੇਂ ਬੋਲ ਰਹੇ ਆ ਤੇ ਚੰਗੇ ਭਲੇ ਵਸਦੇ ਰਸਦੇ ਨੂੰ ਤੇ ਆਗਾਂ ਲਾਉਣ ਤੇ ਤੁਲੇ ਹੋਏ ਤੇ ਇਹ ਆਪਣੇ ਕਿਉਂ ਨੀ ਮੁੱਖ ਮੰਤਰੀ ਇਹਨਾਂ ਦੇ ਕੋਈ ਐਕਸ਼ਨ ਲੈਂਦੇ ਵੀ ਭਾਈ ਪਹਿਲੀ ਤਪੇ ਹੋਏ ਆ 2-2 ਬਿਮਾਰੀਆਂ ਚੁੰਬੜੀਆਂ ਹੋਈਆਂ ਕਰੋਨਾ ਅਰਕੀ ਤੇ ਭਾਜਪਾ ਅਰਕੀ ਤੇ ਫੇਰ ਵੀ ਇਹ ਜਾ ਕੇ ਸਾਨੂੰ ਇਹ ਸਤਾ ਰਹੇ ਤੇ ਕਿਉਂ ਨੀ ਆਪਣੇ ਕੋਈ ਐਕਸ਼ਨ ਲੈਂਦੇ ਇਹਨਾਂ ਨੇ ਪੱਟੀ ਸਾਹਿਬ ਬੜਾ ਜ਼ਰੂਰੀ ਗੱਲ ਕਰਕੇ ਇਹਦੇ ਬਾਰੇ ਦੱਸੋ ਸੂਰੀ ਬਾਰੇ ਕੀ ਮਾਮਲਾ ਜੀ ਸਾਰਾ ਇਹ ਬੜਾ ਉੱਥੇ ਤੁਹਾਡੇ ਹੀ ਲੱਗਦੇ ਪਹਿਲੀ ਗੱਲ ਤੇ ਜਿਹੜੀ ਸੂਰੀ ਦੀ ਤੁਸੀਂ ਗੱਲ ਕੀਤੀ ਆ ਸੂਰੀ ਦੇ ਖਿਲਾਫ ਧਾਰਾ 153 ਇਹਦਾ ਪਰਚਾ ਜਿਹੜਾ ਜੰਡਿਆਲਾ ਥਾਣੇ ਦਰਜ ਹੋ ਚੁੱਕਾ ਜੀ ਅੱਛਾ ਹੋ ਗਿਆ ਅੱਛਾ ਅੱਛਾ ਨਾ ਸ਼੍ਰੋਮਣੀ ਕਮੇਟੀ ਬੋਲੀ ਨਾ ਅਕਾਲ ਤਖ਼ਤ ਬੋਲਿਆ ਨਾ ਅਕਾਲੀ ਦਲ ਬੋਲਿਆ ਕਿਉਂਕਿ ਸਾਡੇ ਇਹ ਪੰਥ ਦੇ ਨੁਮਾਇੰਦੇ ਨੇ ਪੰਥ ਦੀ ਅਗਵਾਈ ਕਰਨ ਵਾਲੇ 3 ਸੰਸਥਾਵਾਂ ਸਾਡੀਆਂ ਹੈਗੀਆਂ ਜੀ ਕੋਈ ਨੀ ਬੋਲਿਆ ਆਖਿਰਕਾਰ ਜਿਹੜੇ ਥੋੜੇ ਜਿਹੇ ਬੰਦੇ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੁਖੀ ਭਾਈ ਬਲਬੀਰ ਸਿੰਘ ਨੇ ਬੰਦੇ ਇਕੱਠੇ ਕੀਤੇ 150 ਤੇ ਉਹ ਜਾ ਕੇ SSP ਦਫ਼ਤਰ ਦੇ ਬਾਹਰ ਬਹਿ ਗਿਆ ਜੀ ਉਹਨੇ ਕਿਹਾ ਜੀ ਇਹਨੇ ਸਾਡੀਆਂ ਧੀਆਂ ਭੈਣਾਂ ਤੇ ਟਿੱਪਣੀਆਂ ਕੀਤੀਆਂ ਦੇ ਖਿਲਾਫ਼ ਮੁਕੱਦਮਾ ਦਰਜ ਕੀਤਾ ਜਾਵੇ ਜੀ SSP ਕਹਿੰਦਾ ਲਿਆਓ ਮੰਗ ਪੱਤਰ ਉਹਨੇ ਮੰਗ ਪੱਤਰ ਲਿਆ ਤੇ ਧਾਰਾ 153A ਦੇ ਤਹਿਤ ਮੁਕੱਦਮਾ ਦਰਜ ਕਰ ਦਿੱਤਾ ਲੇਕਿਨ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਜੀ ਮੁਕੱਦਮਾ ਦਰਜ ਹੋਣ ਤੋਂ ਬਾਅਦ ਸੂਰੀ ਹੁਣ ਕਹਿੰਦਾ ਜੀ ਮੈਂ ਇਹਦਾ ਬਿਆਨ ਦਿੱਤਾ ਜੀ ਮੇਰਾ ਬਿਆਨ ਤੋੜ ਮੁੜ ਕੇ ਪੇਸ਼ ਕੀਤਾ ਸੀ ਦੁਬਾਰਾ ਦੇ ਦੇ ਅੱਛਾ ਤੂੰ ਜੋ ਕਹਿੰਦਾ ਦੁਬਾਰਾ ਕਹਿੰਦੇ ਕੀ ਹੁਣ ਦੁਬਾਰਾ ਕਹਿਣ ਨੂੰ ਤਿਆਰ ਨੀ ਗਾ ਮੈਨੂੰ ਇੰਝ ਲੱਗਦਾ ਕਿ ਉਹ ਨਸ਼ੇ ਚ ਆ ਕੇ ਬੋਲ ਦਿੰਦਾ ਮੁੜ ਕੇ ਉਹਨੂੰ ਲੱਗਦਾ ਪਤਾ ਵੀ ਹੁਣ ਤਾਂ ਪੇਸ਼ੀ ਹੋਣ ਵਾਲੀ ਆ ਇਹਨੂੰ ਉਲਟ ਪੁਲਟ ਕਰ ਦੇ ਇਸ ਕਰਕੇ ਉਹ ਜਿਹੜੀ ਗੱਲ ਦੇ ਵੀਰ ਜੀ ਨੇ ਕੀਤੀ ਆ ਜੀ ਹੁਣ ਵੀਰ ਜੀ ਇੱਕ ਮੇਰੀ ਗੱਲ ਸੁਣ ਲਓ ਜਦੋਂ ਅਕਾਲੀ ਸਰਕਾਰ ਸੀ DGP ਸੁਰੇਸ਼ ਸ਼ਰਮਾ ਨੇ ਕਿਹਾ ਸੀ ਸਾਡੇ ਪੰਜਾਬ ਦੇ ਵਿੱਚ 55 ਗੈਂਗ ਨੇ ਸੁਰੇਸ਼ ਅਰੋੜਾ ਨੇ ਉਹਨੇ ਇੰਨੀ ਗੱਲ ਕਹੀ ਸੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਉਹਨਾਂ ਦੇ ਨਾਲ 500 ਉਹਨਾਂ ਦੇ ਕਾਰਕੁਨ ਨੇ ਅਕਾਲੀ ਸਰਕਾਰ ਨੇ ਬਹੁਤਾ ਕੁਛ ਨੀ ਕੀਤਾ ਕੈਪਟਨ ਸਾਹਿਬ ਨੇ ਆ ਕੇ ਲਗਭਗ ਕਾਫੀ ਗੈਮ ਖਤਮ ਕਰਤੇ ਕੋਈ ਫੜ ਲਏ ਕੋਈ ਭੱਜ ਗਏ ਕੋਈ ਜਿਹੜੇ ਸੀ ਉਦਾਂ ਛੱਡ ਕੇ ਏਦਾਂ ਕਰਕੇ ਅਜੇ ਵੀ ਉਹਨਾਂ ਆਪਣੇ ਕੰਮ ਵਾਸਤੇ ਉਹਨੇ 5-7 ਗੈਂਗ ਰੱਖੇ ਨੇ ਅਜੇ ਵੀ ਜਿਹਨਾਂ ਕੋਲੋਂ ਵੇਲੇ ਕੋਲੇ ਸਰਕਾਰ ਨੇ ਕੰਮ ਲੈਣਾ ਸਰਕਾਰ ਦੇ ਗੁਰਗਿਆਂ ਨੇ ਕੰਮ ਲੈਣਾ ਜਿਵੇਂ ਹੁਣ ਕੰਮ ਲੈ ਲਿਆ ਤੇ ਉਹ ਟਪਾਤਾ ਵਿਕਾਸ ਦੂਬੇ
ਬਿਲਕੁਲ ਹੁਣ ਇਸੇ ਤਰ੍ਹਾਂ ਹੀ ਇਸੇ ਤੇ ਤੁਸੀਂ ਗੱਲ ਕਰਦੇ ਹੋ ਸੁਧੀਰ ਸੂਰੀ ਦੀ, ਇਹਨਾਂ ਨੂੰ ਸਰਕਾਰਾਂ ਤੇ ਏਜੰਸੀਆਂ ਵਰਤਦੀਆਂ ਨੇ। ਅੱਜ ਇਹਦੀ ਸਿਕਿਉਰਿਟੀ ਵਾਪਸ ਲੈ ਲਓ, ਜੇ ਇਹਨੂੰ ਘਰ ਜਾਣ ਦੇਣਗੇ ਮਰਜ਼ੀ ਆਖਿਓ ਖਾਲਸੇ ਤੇ, ਜੀ ਇਹ ਅੰਮ੍ਰਿਤਸਰ ਤੋਂ ਪੰਜਾਬ ਦੇ ਘਰ ਨਹੀਂ ਜਾ ਸਕਦਾ ਜੇ ਇਹਦੀ ਸਿਕਿਉਰਿਟੀ ਅੱਜ ਵਾਪਸ ਹੋ ਜੇ। ਜੀ ਮੁੱਖ ਮੰਤਰੀ ਜੀ ਨੇ ਸਿਕਿਉਰਿਟੀ ਦਿੱਤੀ ਉਹਨੂੰ ਤਾਂ ਬੋਲੂ ਕਿਉਂ ਲਓ। ਇਸ ਕਰਕੇ ਇਹ ਸਰਕਾਰਾਂ ਪਾਲਦੀਆਂ ਨੇ, ਸਰਕਾਰਾਂ ਕਰਾਉਂਦੀਆਂ ਨੇ, ਜੇ ਸਰਕਾਰਾਂ ਤੇ ਏਜੰਸੀਆਂ ਨੂੰ ਨਾ ਕਰਾਉਣ ਤੇ ਸਮਾਜ ਦੇ ਵਿੱਚ ਇਹੋ ਜਿਹਾ ਵਖਰੇਵਾ ਕਦੀ ਨਹੀਂ ਪੈ ਸਕਦਾ। ਇਹਨਾਂ ਦੀ ਆਪਣੀਆਂ ਕੋਈ ਲੋੜਾਂ ਹੁੰਦੀਆਂ ਨੇ ਜਿਹਦੇ ਕਰਕੇ ਕੰਮ ਕਰਾਉਂਦੇ ਆ, ਟੈਸਟਿੰਗ ਕਰਦੇ ਆ ਕਿ ਲੋਕਾਂ ਚ ਇਸ ਜਿਹੜੀ ਸਿੱਖ ਨੇ ਜੀ ਕਹਿੰਦਾ ਕਰੰਟ ਹੈਗਾ ਜੀ, ਉਹ ਕਰੰਟ ਚੈੱਕ ਕਰਦੇ ਇਹੋ ਜਿਹੇ ਬਿਆਨ ਦਵਾ ਕੇ ਨਾ, ਕਰੰਟ ਵੇਖਦੇ ਲਾਉਂਦੇ ਆ, ਚੋਭਾ ਲਾਉਂਦੇ ਜੇ ਛਾਂਟੀ ਆਰ ਲਾਉਂਦਾ ਨਾ ਬੋਡੇ ਬਲਦ ਦੇ ਵੀ ਵੇਖਦਾ ਵੀ ਹੈਗਾ ਤਾਂ ਇਹਦੇ ਸਿੰਘ ਛਿੱਲਾ, ਨਹੀਂ ਤਾਂ ਫਿਰ ਗਾਂਹ ਤੁਰਾਂ। ਹੁਣ ਇਸੇ ਸਤਿਕਾਰ ਕਮੇਟੀ ਜਦੋਂ ਆਪਣੀ ਮਰਿਆਦਾ ਕਿਤੇ ਭਾਲ ਕਰਾਉਣ ਜਾਂਦੀ ਤੇ ਸਰਕਾਰ ਨੇ ਫੜ ਕੇ, ਅਕਾਲੀ ਸਰਕਾਰ ਨੇ ਇਹਨਾਂ ਦੇ ਮੁਕਦਮੇ ਵੀ ਕੀਤੇ। ਜਦੋਂ ਸ਼੍ਰੋਮਣੀ ਕਮੇਟੀ ਨੂੰ ਮਰਿਆਦਾ ਦੱਸਣ ਵਾਸਤੇ ਵੀ ਆ ਗਲਤ ਆ ਭਾਈ, ਉਹਨਾਂ ਕੁੱਟਿਆ ਰੀ ਜਿੰਨਾ ਕੁੱਟ ਕੁੱਟ ਕੇ ਬਿਨਾਡੀਆਂ ਤੋੜੀਆਂ, ਮੁੜ ਕੇ ਪਰਚੇ ਕਰਾਏ, ਉਦੋਂ ਵੀ ਤੇ ਅਕਾਲੀ ਸਰਕਾਰ ਸੀਗੀ ਜੀ ਜੀ। ਇਸ ਕਰਕੇ ਉਹ ਤੁਹਾਨੂੰ ਕਰੰਟ ਲਾ ਕੇ ਵਹਿੰਦੇ ਵੀ ਤੁਹਾਡੇ ਜੇ ਕਰੰਟ ਲਹਿਗਾ ਤੇ ਖਤਮ ਹੋ ਗਿਆ, ਫਿਰ ਅਗਲੀ ਕਾਰਵਾਈ ਕਰੀਏ ਜੀ। ਜੀ ਬਿਲਕੁਲ, ਤੇ ਅੱਗੇ ਆਪਾਂ ਚਰਚਾ ਹੁਣ ਤੋਰੀਏ ਜੀ, ਤਾਂ ਢੀਂਡਸਾ ਸਾਹਿਬ ਨੇ ਇੰਦਰਾ ਗਾਂਧੀ ਨਾਲ ਤੁਲਨਾ ਕਰ ਦਿੱਤੀ ਹੈ ਜੀ ਵੱਡੇ ਬਾਦਲ ਸਾਹਿਬ ਦੀ, ਉਹ ਕਿਉਂ ਜੀ? ਉਹ ਬੰਦਾ ਵੇਖੋ ਜੀ, ਕੱਲ ਤੱਕ ਜਿਹੜੇ ਢੀਂਡਸਾ ਸਾਹਿਬ ਕਹਿੰਦੇ ਸੀ ਵੱਡੇ ਬਾਦਲ ਤੇ ਕੋਈ ਗੇੜਾ ਨੀ, ਸੁਖਬੀਰ ਸਿੰਘ ਨੂੰ ਬੋਲਣ ਦੀ ਜਾਚ ਨੀ, ਉਹ ਪ੍ਰਧਾਨ ਬਣ ਗਿਆ ਤੇ ਫਿਰ ਕੀ ਹੋ ਗਿਆ, ਉਹਨੂੰ ਪਤਾ ਹੀ ਨੀ ਮੈਂ ਆਪਣੇ ਵੱਡਿਆਂ ਦੀ ਇੱਜ਼ਤ ਕਿਵੇਂ ਕਰਨੀ। ਤੇ ਨਾਲੇ ਜਿਹੜਾ ਬੰਦਾ ਸੁਖਦੇਵ ਸਿੰਘ ਢੀਂਡਸਾ ਨੂੰ ਕਹਿ ਸਕਦਾ ਮੇਰੇ ਬਾਪ ਦੇ ਸਮਾਨ ਨੂੰ, ਬ੍ਰਹਮਪੁਰ ਨੂੰ ਕਹਿ ਸਕਦਾ, ਜੇ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦਾ ਮੇਰੇ ਬਾਪ ਦੇ ਸਮਾਨ, ਤੇ ਫਿਰ ਮੈਂ ਕਹਿੰਦਾ ਢੀਂਡਸਾ ਤੋਂ ਮੈਂ ਗੁੱਸਾ ਵੀ ਨੀ ਕਰਨਾ ਚਾਹੀਦਾ। ਅੱਛਾ ਜੀ, ਠੀਕ ਹੈ ਜੀ। ਹੁਣ ਉਹਨਾਂ ਨੇ ਕੱਲ ਗਿਆ ਵਾ, ਕੱਲ 9 ਤਰੀਕ ਸੀ ਜੀ, ਇੱਕ ਇਤਿਹਾਸਕ ਦਿਨ ਸੀਗਾ। ਇਤਿਹਾਸਕ ਦਿਨ ਇਸ ਕਰਕੇ ਸੀ ਵੀ ਜਿਹੜਾ 26 ਜੂਨ 1975 ਨੂੰ ਐਮਰਜੈਂਸੀ ਲੱਗੀ ਸੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਸੋਰੀ, 3000 ਦੇ ਕਰੀਬ ਜਿਹੜੇ ਸੀ ਵੱਖ ਵੱਖ ਪਾਰਟੀਆਂ ਦੇ ਆਗੂ ਫੜ ਕੇ ਜੇਲ੍ਹਾਂ ਚ ਬੰਦ ਕਰ ਦਿੱਤੇ ਸੀ, ਬਾਕੀ ਆਮ ਲੋਕ ਤੇ ਵੱਖਰੇ ਸੀ। ਉਦੋਂ ਅਕਾਲੀਆਂ ਨੂੰ ਬੀਬੀ ਇੰਦਰਾ ਗਾਂਧੀ ਨੇ ਸੁਨੇਹਾ ਭੇਜਿਆ ਸੀ ਵੀ ਤੁਹਾਡੀਆਂ ਸਾਰੀਆਂ ਮੰਗਾਂ ਪ੍ਰਵਾਨ, ਤੁਸੀਂ ਮੋਰਚਾ ਨਾ ਲਾਇਓ, ਤੁਹਾਡੀ ਸਰਕਾਰ ਵੀ ਪੰਜਾਬ ਚ ਬਣਾ ਦੇਵਾਂਗੇ, ਸਭ ਕੁਛ ਕਰ ਦੇਵਾਂਗੇ। ਅੱਛਾ ਜੀ, ਉਹਦੇ ਵਿੱਚ ਇਹਨਾਂ ਦੀ ਮੀਟਿੰਗ ਹੋਈ ਸੀ, ਭਰਪੂਰ ਸਿੰਘ ਰਜਿਸਟਰ ਹੁੰਦਾ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤੇ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਗਿਆਨੀ ਜੈਲ ਸਿੰਘ ਹੋਰਾਂ ਨੇ ਸੁਨੇਹਾ ਦਿੱਤਾ ਸੀ ਇੰਦਰਾ ਗਾਂਧੀ ਦਾ ਵੀ ਇਹ ਇੰਦਰਾ ਬੀਬੀ ਨੇ ਕਿਹਾ ਵਾ ਤੁਸੀਂ ਮੰਨ ਜਾਓ, ਤੁਹਾਨੂੰ ਅਸੀਂ ਜਿਹੜਾ ਵਾ ਤੁਹਾਡਾ ਭਾਖੜਾ ਡੈਮ ਵੀ ਤੁਹਾਨੂੰ ਦੇ ਦਿੰਦੇ ਹਾਂ, ਪੰਜਾਬੀ ਬੋਲਦੇ ਇਲਾਕੇ ਵੀ ਦੇ ਦਿੰਦੇ ਹਾਂ, ਚੰਡੀਗੜ੍ਹ ਵੀ ਦੇ ਦਿੰਦੇ ਹਾਂ, ਤੁਸੀਂ ਆਪਣੇ ਪੰਜਾਬ ਦਾ ਨਾਂ ਖਾਲਸਾ ਰੱਖਣਾ ਰੱਖ ਲਓ ਜੀ, ਉਹ ਵੀ ਤੁਹਾਨੂੰ ਮਨਜ਼ੂਰ ਹੈ, ਸਾਨੂੰ ਕੋਈ ਗੱਲ ਨੀ, ਤੁਸੀਂ ਮੋਰਚਾ ਨਾ ਲਾਇਓ। ਤੇ ਬੀਬੀ ਇਹ ਗੱਲ ਕਹਿੰਦੀ ਆ ਵੀ ਨਿਕਲਦਾ ਜੀ ਕਿਤੇ ਤੁਸੀਂ ਤੁਰੇ ਫਿਰਦੇ ਵਾਧੂ ਘੱਟ ਜੇ, ਇਹਨਾਂ ਸਿੱਧੇ ਕਰ ਲੈਂਦੇ ਮੈਨੂੰ ਜੀ। ਤੁਹਾਨੂੰ ਪਤਾ ਹੋਏਗਾ ਉਦੋਂ ਬਹੁਤ ਸਾਰੇ ਨਿੱਕਰਧਾਰੀ ਕਾਂਗਰਸ ਦਾ ਚੋਲਾ ਪਾ ਕੇ ਬਾਹਰ ਆ ਗਏ ਸੀ, ਉਹਦੇ ਵਿੱਚ ਅਸੀਂ ਬੀਬੀ ਦੇ ਤਾਬਿਆਦਾਰ ਜੀ, ਵਫਾਦਾਰ ਹਾਂ ਜੀ, ਅਸੀਂ ਕਾਂਗਰਸੀ, ਅਸੀਂ ਬੀਜੇਪੀ ਦੇ ਬੰਦੇ ਨਹੀਂ ਹੈਗੇ। ਉਹਦੇ ਵਿੱਚ ਅਕਾਲੀਆਂ ਨੇ ਫਿਰ ਨਹੀਂ ਮੰਨੇ, ਇਹਨਾਂ ਕਹਿਤਾ ਜੀ ਮੇਰੇ ਵਾਸਤੇ ਰੋਗ ਨੀ, ਸਾਡੀ ਮੀਟਿੰਗ ਹੈਗੀ ਅਡਜੈਕਟਰ ਦੀ, ਉਹ ਚ ਫੈਸਲਾ ਕਰਾਂਗੇ। ਲੇਕਿਨ ਇਹਨਾਂ ਨੂੰ ਪਤਾ ਸੀ ਵੀ ਜਹੇਦਰ ਗੁਰਚਰਨ ਸਿੰਘ ਟੌੜਾ ਦੀ ਕਾਫੀ ਨੇੜਤਾ ਹੈਗੀ ਅਰਸ਼ਦ ਸੁਰਜੀਤ ਨਾਲ, ਹਰਕਿਸ਼ਨ ਸੁਰਜੀਤ ਜਿਹੜਾ ਜੋੜ ਤੋੜਦਾ ਬਾਦਸ਼ਾਹ ਵਾ ਜੀ ਬਿਲਕੁਲ। ਤੇ ਕੱਲ ਨੂੰ ਜੇ ਕਿਤੇ ਇਹ ਕਹਿੰਦੇ ਤੁਸੀਂ ਸਰਕਾਰ ਵੀ ਆਪਣੀ ਬਣਾ ਲਓ ਤੇ ਟੌੜਾ ਮੁੱਖ ਮੰਤਰੀ ਬਣ ਗਿਆ, ਸਾਨੂੰ ਕਿਹਨੇ ਪੁੱਛਣਾ? ਬਿਲਕੁਲ, ਉਸ ਚੀਜ਼ ਨੂੰ ਲੈ ਕੇ 9 ਜੁਲਾਈ 1975 ਨੂੰ ਅਕਾਲ ਤਖ਼ਤ ਤੇ ਅਰਦਾਸ ਕਰਕੇ ਉਦੋਂ ਇੱਕ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ ਜੀ, ਜਿਹੜਾ ਐਮਰਜੈਂਸੀ ਖਿਲਾਫ ਸੀ। ਵੱਡੀ ਗਿਣਤੀ ਚ ਲੋਕ ਜੇਲ੍ਹਾਂ ਚ ਗਏ, ਸਭ ਤੋਂ ਪਹਿਲੇ ਦਿਨ ਗਏ ਸੀ ਸਾਡੇ ਬਸੰਤ ਸਿੰਘ ਖਾਲਸਾ, ਆਤਮਾ ਸਿੰਘ, ਜਹੇਦਰ ਗੁਰਚਰਨ ਸਿੰਘ ਟੌੜਾ, ਪ੍ਰਕਾਸ਼ ਸਿੰਘ ਬਾਦਲ ਤੇ ਤਲਵੰਡੀ ਜੀ, ਪਹਿਲੇ ਨੇ ਪੰਜ ਬੰਦੇ ਗਏ ਸੀ ਜੇਲ੍ਹ ਦੇ ਵਿੱਚ। ਬੀਬੀ ਨੇ ਬੜਾ ਸਮਝਾਇਆ ਪਰ ਇਹ ਨਹੀਂ ਆਖੇ ਲੱਗੇ, ਫਿਰ ਬੀਬੀ ਨੇ ਕਿਹਾ ਚੰਗਾ ਫਿਰ ਤੁਹਾਨੂੰ ਦੱਸੂਗਾ ਵੀ ਬੀਬੀ ਦੀ ਤਾਕਤ ਕੀ ਹੈਗੀ, ਜਿਹਦੇ ਕਰਕੇ ਮੁੜ ਕੇ ਸਾਰਾ ਤਾਂ ਆਪਣਾ 84 ਰਿਹਾ, ਦੂਜਾ ਜਿਹੜਾ ਸਾਰਾ ਹੋਇਆ ਜੀ। ਜੇ ਉਦੋਂ ਕੋਈ ਆਖੇ ਲੱਗ ਜਾਂਦੇ ਤੇ ਬੀਬੀ ਸਭ ਕੁਛ ਦੇਣ ਲਈ ਤਿਆਰ ਸੀ, ਸਾਡਾ ਨਾ ਕਾਂਡਾ ਨਾ ਸਾਡੀ ਨੌਜਵਾਨੀਆਂ ਖਤਮ ਨਹੀਂ, ਲੇਕਿਨ ਇਹਨਾਂ ਦੀ ਕੁਰਸੀ ਸੀ, ਕੁਰਸੀ ਮਿਲਣੀ ਚਾਹੀਦੀ ਹੈ, ਇਸੇ ਦਾ ਹੀ ਹੈ ਨਾ, ਜਿਹੜੀ ਚਾਰ ਪਾਵਾਂ ਵਾਲੀ ਆ ਉਹ ਟਿਕਣ ਨਹੀਂ ਦਿੰਦੀ। ਹੁਣ ਕੱਲ ਹੀ ਸੁਖਬੀਰ ਸਿੰਘ ਬਾਦਲ ਦਾ ਜਨਮ ਦਿਨ ਸੀਗਾ 9 ਜੁਲਾਈ ਨੂੰ, ਤੁਸੀਂ ਵੇਖੋ ਕਿੱਡੇ ਕਿੱਡੇ ਇਸ਼ਤਿਹਾਰ ਅਖਬਾਰਾਂ ਛਪੇ ਆ ਜੀ,
ਜੇ ਏਡੇ ਏਡੇ ਇਸ਼ਤਿਹਾਰ ਛੱਪਦੇ ਕੱਲ ਨੂੰ ਜੇ ਲੋੜ ਪਈ ਤੇ ਜਿਹੜੀਆਂ ਖਬਰਾਂ ਅਖਬਾਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਲੱਗਣੀਆਂ ਢੀਂਡਸਾ ਦਾ ਦਿਨ ਲੱਗਣੇ ਬਿਲਕੁਲ ਜੀ ਤਾਹੀਆਂ ਤਾਂ ਦਿੰਦੇ ਉਹਨਾਂ ਨੇ ਆਦਤ ਪਾਤੀ ਵੀ ਭਾਈ ਢੀਂਡਸਾ ਸਾਹਿਬ ਕੋਲੇ ਤਿੰਨ ਗੱਲਾਂ ਰਲਗੀਆਂ ਜੀ ਤੇ ਢੀਂਡਸਾ ਸਾਹਿਬ ਨੇ ਜਿੱਥੇ ਆਪਣੇ ਸਪਸ਼ਟੀਕਰਨ ਦਿੱਤੇ ਵੀ ਅਸੀਂ ਸੰਘਾਤਮਕ ਸੰਘੀ ਢਾਂਗੇ ਦੀ ਗੱਲ ਕਰਦੇ ਅਸੀਂ ਪੰਜਾਬ ਦੇ ਅਧਿਕਾਰਾਂ ਦੀ ਗੱਲ ਕਰਦੇ ਵੱਧ ਮੰਗਾਂ ਦੀ ਗੱਲ ਕਰਦੇ ਪੰਜਾਬੀ ਬੋਲ ਦੀ ਗੱਲ ਕਰਦੇ ਪੰਜਾਬੀ ਦੀ ਮੰਗਾਂ ਦੀ ਗੱਲ ਕਰਦੇ ਸੀ ਜੀ ਜੀ ਨਾਲ ਉਹਨਾਂ ਇੰਨੀ ਗੱਲ ਕੀ ਵੀ ਜਿਹੜਾ ਆਪਣਾ ਸਦਾ ਪ੍ਰਕਾਸ਼ ਸਿੰਘ ਬਾਦਲ ਆ ਉਹਦੇ ਚ ਇੰਦਰਾ ਗਾਂਧੀ ਦੀ ਰੂਹ ਆ ਗਈ ਉਹਨਾਂ ਉਹਦਾ ਤੁਲਨਾ ਕੀਤੀ ਹੁਣ ਇਹਦੇ ਖਿਲਾਫ਼ ਅਸੀਂ ਮੋਰਚਾ ਸ਼ੁਰੂ ਕੀਤਾ ਅਕਾਲ ਤਖ਼ਤ ਤੋਂ ਅਰਦਾਸ ਕਰਕੇ ਉਦੋਂ ਵੀ ਅਸੀਂ ਮੋਰਚਾ ਦਿੱਤਾ ਸੀ ਐਮਰਜੈਂਸੀ ਵਾਲਾ ਤੇ ਸਾਨੂੰ ਪੂਰੀ ਆਸ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਹੁਣ ਵੀ ਜਿੱਤਾਂਗੇ ਤੇ ਇਹਨਾਂ ਕਾਂਗਰਸੀਆਂ ਤੇ ਬਾਦਲਕਿਆਂ ਨੂੰ ਜਿਹੜਾ ਅਸੀਂ ਖਦੇੜ ਕੇ ਇੱਥੇ ਪੰਥਕ ਸਰਕਾਰ ਬਣਾਵਾਂਗੇ ਜੀ ਪਰ ਰਣਜੀਤ ਸਿੰਘ ਬ੍ਰਹਮਪੁਰਾ ਹੋਰੀ ਕੀ ਕਹਿੰਦੇ ਨੇ ਨਹੀਂ ਰਣਜੀਤ ਸਿੰਘ ਬ੍ਰਹਮਪੁਰੇ ਦੇ ਕੋਲੇ ਇਹ 3 ਤਰੀਕ ਤੋਂ ਮੀਟਿੰਗ ਇਹਨਾਂ ਦੀ ਹੋਈ ਹੈ ਜੀ ਉੱਥੇ ਪੀਜੀਆਈ ਦੇ ਵਿੱਚ ਅੱਛਾ ਜੀ ਉਹਦੇ ਵਿੱਚ ਢੀਂਡਸਾ ਸਾਹਿਬ ਵੀ ਗਏ ਸ਼ੇਖਵਾਲ ਸਾਹਿਬ ਵੀ ਗਏ ਸ਼ਰਬੀਰ ਦਵਿੰਦਰ ਵੀ ਗਏ ਇੱਕ ਦੋ ਲੀਡਰ ਹੋਰ ਗਏ ਜੀ ਇਹਨਾਂ ਨੇ ਕਿਹਾ ਜੀ ਟਕਸਾਲੀ ਅਕਾਲੀ ਦੀ ਲਗਭਗ ਫੂਕ ਨਿਕਲ ਚੁੱਕੀ ਹੈ ਕਿਉਂਕਿ ਲੋਕ ਸਭਾ ਤੁਸੀਂ ਵੇਖ ਲਿਆ ਕਿ ਆਪਾਂ ਨੂੰ ਕੀ ਕੁਛ ਮਿਲਿਆ ਤੇ ਅਸੀਂ ਨਰੋਲ ਸ਼੍ਰੋਮਣੀ ਅਕਾਲੀ ਦਲ ਬਣਾਉਣਾ ਸੀ ਕੁਛ ਨਾਲ ਲਾਉਣਾ ਨੀ ਉਹਦੇ ਨਾਲ ਨੀ ਲਾਉਣਾ ਹਾਂ ਤੁਹਾਨੂੰ ਪਤਾ ਹੋਏਗਾ ਜਦੋਂ ਇਹਨਾਂ ਨੇ ਅਕਾਲੀ ਦਲ ਬਣਾਇਆ ਸੀ ਟਕਸਾਲੀ ਉਸ ਟਾਈਮ ਤੇ ਮੈਂ ਸਵਾਲ ਪੁੱਛਿਆ ਸੀ ਵੀ ਢੀਂਡਸਾ ਸਾਹਿਬ ਨੀ ਆਏ ਤੇ ਇਹਨਾਂ ਕਹਿਤਾ ਜੀ ਅਜੇ ਉਹ ਕਹਿੰਦੇ ਦੇਖਦੇ ਆ ਜੀ ਕਰਦੇ ਆ ਜੀ ਆਉਂਦੇ ਜੀ ਕੋਈ ਗੱਲ ਨੀ ਉਹ ਨਹੀਂ ਆਏ ਤੇ ਕੋਈ ਗੱਲ ਨੀ ਤੇ ਢੀਂਡਸਾ ਸਾਹਿਬ ਇੱਥੇ ਆਏ ਸੀ ਉਹਨੇ ਪੁੱਛਿਆ ਸੀ ਵੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਟਕਸਾਲੀਆਂ ਬਾਰੇ ਕਹਿੰਦੇ ਕਾਹਲੀ ਕਰ ਗਏ ਅਜੇ ਲੋੜ ਨੀ ਸੀ ਅੱਛਾ ਲੋੜ ਨੀ ਸੀ ਹੁਣ ਢੀਂਡਸਾ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਪੈਟਰਨ ਬਣਾ ਦਿੰਦੇ ਆ ਅਕਾਲੀ ਦਲ ਆਪਣੇ ਦਾ ਤੁਸੀਂ ਛੱਡ ਦਿਓ ਅੱਛਾ ਜੀ ਲੇਕਿਨ ਉਹਨਾਂ ਛੱਡਿਆ ਨਹੀਂ ਹੁਣ ਜਿਹੜੇ ਉਹਨਾਂ ਨੇ ਇੱਕ ਬਿਆਨ ਦਿੱਤਾ ਵੀ ਅਸਲੀ ਪ੍ਰਧਾਨ ਤੇ ਸੁਖਬੀਰ ਸਿੰਘ ਬਾਦਲ ਆ ਤੇ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਉਸ ਤੋਂ ਬਾਅਦ ਫਿਰ ਸਾਡੇ ਭੁੰਦੜ ਸਾਹਿਬ ਤੇ ਸਾਡੇ ਜਿਹੜੇ ਹੈਗੇ ਨੇ ਤੋਤਾ ਸਿੰਘ ਹੋਰੀ ਤੇ ਸਾਡੇ ਡਾਕਟਰ ਦਲਜੀਤ ਸਿੰਘ ਚੀਮਾ ਉਹ ਚਲੇ ਗਏ ਅੱਛਾ ਜੀ ਉੱਥੇ ਉਹਨਾਂ ਦਾ ਹਾਲ ਚਾਲ ਪੁੱਛਣ ਆ ਵੀ ਪਤਾ ਲੱਗ ਗਿਆ ਵੀ ਇਸ਼ਾਰਾ ਆ ਗਿਆ ਹਾਂਜੀ ਇਸ ਕਰਕੇ ਪੋਸੀਬਿਲਿਟੀ ਆ ਵੀ ਉਹ ਘਰ ਵਾਪਸੀ ਹੋ ਜਾਏ ਤੁਹਾਨੂੰ ਪਤਾ ਹੋਏਗਾ ਵੀ ਜਦੋਂ 1984-85-83 ਦੇ ਵਿੱਚ ਇਹਦੀ ਮੈਰਿਜ ਹੋਈ ਸੀ ਅਦੇਸ਼ ਪ੍ਰਤਾਪ ਕੈਰੋਂ ਦੀ ਜੀ ਤੇ ਬ੍ਰਹਮਪੁਰਾ ਸਾਹਿਬ ਹਮੇਸ਼ਾ ਹੀ ਲੜਾਈ ਲੜਦੇ ਰਹੇ ਸੀ ਕੈਰੋਂ ਵਾਲਿਆਂ ਦੇ ਖਿਲਾਫ ਅੱਛਾ ਜੀ ਇਹਨਾਂ ਨੂੰ ਪਤਾ ਸੀ ਵੀ ਹੁਣ ਬਾਦਲ ਕਹਿੰਦੇ ਸਾਡੀ ਫੱਟੀ ਪੁੱਜ ਜਾਣੀ ਆ ਤੇ ਇਹ ਉਦੋਂ ਇਹਨਾਂ ਨੂੰ ਛੱਡ ਕੇ ਤੇ ਯੂਨੀਫਾਈਡ ਅਕਾਲੀ ਦਲ ਹੈਗਾ ਸੀ ਬਾਬੇ ਜਗਿੰਦਰ ਸਿੰਘ ਉਹਦੇ ਨਾਲ ਚਲੇ ਗਏ ਅੱਛਾ ਜੀ ਉਹਦੇ ਨਾਲੇ ਕਾਫੀ ਦੇਰ ਰਹੇ 1996 ਚ ਫਿਰ ਵਾਪਸੀ ਕੀਤੀ ਸੀ ਇਹਨਾਂ ਅਕਾਲੀ ਤੇ ਬਾਦਲ ਸਾਹਿਬ ਦੇ ਨਾਲ ਉਦੋਂ ਤੋਂ ਲੈ ਕੇ ਹੁਣ ਤੱਕ ਰਹੇ ਤੇ ਹੁਣ ਫਿਰ ਵੱਖ ਹੋਏ ਸੀ ਤੇ ਜੇ ਉਦੋਂ ਵਾਪਸ ਆ ਸਕਦੇ ਤੇ ਹੁਣ ਤੇ ਗੱਲ ਹੀ ਕੋਈ ਨੀ ਹੈ ਜੀ ਪਰ ਇਹ ਆ ਵੀ ਜਿਹੜੀ ਰਹਿੰਦੀ ਖਿੰਦੀ ਕ੍ਰੈਡੀਬਿਲਟੀ ਲੋਕ ਪੁੱਛਣਗੇ ਜੀ ਤੁਸੀਂ ਅਕਾਲ ਤਖ਼ਤ ਤੇ ਅਰਦਾਸ ਕੀਤੀ ਸੀ ਤੁਹਾਡੀ ਅਰਦਾਸ ਦਾ ਕੀ ਬਣਿਆ ਇਹ ਦੇਖੋ ਮੈਂ ਤਾਂ ਇੱਕ ਗੱਲ ਕਹਿੰਦਾ ਕਿ ਅਕਾਲ ਤਖ਼ਤ ਸਾਹਿਬ ਦੇ ਅਰਦਾਸ ਨੂੰ ਸਭ ਤੋਂ ਵੱਧ ਰੋੜਿਆ ਹੀ ਇਹਨਾਂ ਲੀਡਰਾਂ ਨੇ ਅਰਦਾਸ ਕਰਨ ਦੀ ਬਾਹਰ ਜਾ ਕੇ ਕਿਤੇ ਮੱਥਾ ਮਾਰ ਲੈਂਦੇ ਤੁਹਾਡੇ ਗੱਲ ਚ ਪਾਹਾ ਪਾਇਆ ਸੀ ਲੋਕਾਂ ਨੇ ਵੀ ਅਰਦਾਸ ਉੱਥੇ ਕਰੋ ਜਾ ਕੇ ਬਿਲਕੁਲ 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 ਹਾਂ ਬੜਾ ਹੈਰਾਨੀ ਵਾਲੀ ਗੱਲ ਹੁੰਦੀ ਹੈ ਜੀ ਸਿਆਣੇ ਬਿਆਣੇ ਬੰਦੇ ਜਦੋਂ ਗੁਰੂ ਮਹਾਰਾਜ ਦੀ ਕਰਦੇ ਆ ਤੇ ਫਿਰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਕਿਉਂ ਪਿੱਛੇ ਰਹਿਣ ਜੀ ਪਹਿਲਾਂ ਉਹਨਾਂ ਨੇ ਸਬਜ਼ੀਆਂ ਖਾ ਲਈਆਂ ਮੁਕਤਸਰ ਵੀ ਕੁਛ ਖਾ ਪੀ ਲਿਆ ਤੇ ਹੁਣ ਕਹਿੰਦੇ ਕਣਕ ਵੀ ਛੱਕ ਗਏ ਵੇਖੋ ਜੀ ਕੀ ਕਰੀਏ ਸ਼੍ਰੋਮਣੀ ਕਮੇਟੀ ਬਾਰੇ ਬੋਲਦੇ ਸਾਨੂੰ ਆਪ ਹੀ ਸ਼ਰਮ ਜੀ ਹੋਣੀ ਕੀ ਕਰੀ ਬਾਰ ਬਾਰ ਸ਼੍ਰੋਮਣੀ ਕਮੇਟੀ ਦਾ ਨਾਂ ਹੀ ਸ਼੍ਰੋਮਣੀ ਕਮੇਟੀ ਰੱਖ ਦੇਣਾ ਚਾਹੀਦਾ ਆਪ ਨੂੰ ਸ਼ਰਮ ਆਉਂਦੀ ਹੈ ਨਹੀਂ ਆਪ ਨੂੰ ਸ਼ਰਮ ਆਉਂਦੀ ਬਿਲਕੁਲ ਹੋਇਆ ਇਹ ਹੈ ਜੀ ਗੁਰਦੁਆਰਾ ਸੁਖਿਆਨਾਣਾ ਸਾਹਿਬ ਹੈ ਤੁਹਾਡੇ ਫਗਵਾੜੇ ਹਾਂਜੀ ਉਹ ਸ਼੍ਰੋਮਣੀ ਕਮੇਟੀ ਦੇ ਅਧੀਨ ਉੱਥੇ ਇੱਕ ਬਾਬਾ ਸ਼ਹਿਦ ਹਰਜੀਤ ਸਿੰਘ ਨਾਂ ਉਹਨਾਂ ਦਾ ਉਹ ਕਾਰ ਸੇਵਾ ਕਰਾਉਂਦੇ ਤੇ ਉਹ ਗ੍ਰਹਿ ਕਰਦੇ ਸੀ ਲੋਕਾਂ ਕੋਲੋਂ ਕਣਕ ਦੀ ਅੱਛਾ ਜੀ ਤੇ ਗ੍ਰਹਿ ਪੂਰੀ ਹੁੰਦੀ ਨਹੀਂ ਸੀ ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੋਂ ਆਓ ਸਾਡੇ ਨਾਲ ਚੱਲੋ ਤੁਸੀਂ ਅੱਛਾ ਜੀ ਜਦੋਂ ਇਹ ਮੁਲਾਜ਼ਮ ਗਏ ਤੇ ਲੋਕਾਂ ਨੇ ਸੋਚਿਆ ਵੀ ਜਦੋਂ ਉੱਥੋਂ ਦੇ ਮੁਲਾਜ਼ਮ ਹੀ ਆ ਗਏ ਜਿਹੜੀ ਕਣਕ ਜੀ ਦਸਵੰਧ ਦੇਣ ਦੀ ਰੱਖੀ ਦੋ ਬੋਰੀਆਂ ਇਹਨੂੰ ਦੇ ਦਿਓ ਹਾਂ ਦੇ ਦਈਏ ਹਾਂਜੀ ਉਹਨਾਂ ਦੇਤੀਆਂ ਤੇ ਇਹ ਵਿੱਚ ਵੱਟ ਕੇ ਕਣਕ ਖਾ ਗਏ ਬਾਬਾ ਵੀ ਖਾ ਗਏ ਦੋ ਵੀ ਖਾ ਗਏ ਬੱਲੇ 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 ਦੱਸੋ ਉਹਦੀ ਫਿਰ ਤੁਹਾਡੇ ਵਰਗਾ ਕੋਈ ਇੰਸਪੈਕਟਰ ਗਿਆ ਉਹਨੇ ਕੱਢਿਆ ਭਾਈ ਆਹ ਕੀ ਚੱਲਣ ਆ ਇੱਥੇ ਆ ਕੀ ਹੋਇਆ ਉਹਨੇ ਆ ਕੇ ਰਿਪੋਰਟ ਸਬਮਿਟ ਕੀਤੀ ਵੀ ਇੱਥੇ ਆ ਹੇਰਾ ਫੇਰੀ ਹੋਈ ਹੈ ਇਹ ਰਿਸ਼ਤੇਦਾਰ ਵੀ ਵੱਡੇ ਲੀਡਰਾਂ ਦੇ ਭਰਤੀ ਕੀਤੇ ਹੋਏ ਆ
ਬਿਲਕੁਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਫਿਰ ਕੀ ਹੋਇਆ, ਜਿਹੜਾ ਸੁਖਚੈਨ ਆਲਾ ਸਾਹਿਬ ਦਾ ਮੈਨੇਜਰ ਹੋਣ ਲੱਗਾ, ਪਹਿਲਾਂ ਇਹ ਦੇਖ ਸਰ ਕਟਾਣਾ ਮੈਨੇਜਰ ਹੁੰਦਾ ਸੀ, ਹੁਣ ਇਹਦੇ ਜਿਹੜਾ ਦੇਖ ਸੁਖਚੈਨ ਆਲਾ ਸਾਹਿਬ ਤੋਂ ਇਹਨਾਂ ਨੂੰ ਕੁਛ ਨੀ ਕੀਤਾ। ਗੱਲ ਮੈਂ ਸੋਚਦਾ ਮਹਿੰਦਰ ਸਿੰਘ ਗੱਲ ਜਿਹੜਾ ਹੈਗਾ ਨਾ ਇਹਨਾਂ ਦਾ ਪੀਏ ਪ੍ਰਧਾਨ ਦਾ, ਉਹਨੇ ਬਹੁਤ ਚੰਗਾ ਕੀਤਾ, ਇਹਨਾਂ ਨੂੰ ਸਸਪੈਂਡ ਕਰਦੇ। ਸਸਪੈਂਡ ਕਰਨ ਤੋਂ ਬਾਅਦ ਕਮੇਟੀ ਬਣਦੀ, ਕਮੇਟੀ ਦੇ ਮੈਂਬਰ ਬਣਦੇ, ਉਹਨੇ ਕਹਿੰਦੇ ਆਏ ਤੁਸੀਂ ਕੀ ਨੇ ਸਾਨੂੰ ਦਿਓ ਕੀ ਦਿੰਦੇ ਹੋ, ਉਹਨਾਂ ਲਿਖ ਦੇਣਾ ਸੀ ਕਿ ਰੈਫਰੀ ਹੋਈ ਨੀ, ਉਹ ਫਿਰ ਬਹਾਲ ਹੋ ਜਾਣੇ ਸੀ। ਮਹਿੰਦਰ ਸਿੰਘ ਆਹਲੀ ਨੇ ਕੀ ਕੀਤਾ, ਇਹਨੇ ਨਾ ਕਮੇਟੀ ਬਣਾਈ ਨਾ ਕੁਛ ਬਣਾਇਆ, ਉਹਨੇ ਇਹਨਾਂ ਨੂੰ ਜੁਰਮਾਨਾ ਪਾ ਦਿੱਤਾ। ਅੱਛਾ ਜੀ, ਜਿੰਨੇ ਦੀ ਕਣਕ ਵੇਚੀ ਸੀ ਨਾ ਉਦੋਂ ਬਹੁਤ ਤਾਂ ਜੁਰਮਾਨਾ ਪਾ ਕੇ ਵੀ ਇਹਨਾਂ ਨੂੰ ਜੁਰਮਾਨਾ ਭਰ ਦਿਓ ਤੇ ਤੁਹਾਡੀਆਂ ਬਦਲੀ ਕਰ ਦਿੰਦੇ, ਸਸਪੈਂਡ ਹੋ ਗਏ। ਘਰੇ ਕਿਉਂ ਨੀ ਭੇਜਦੇ ਇਹਨਾਂ ਨੂੰ ਤਾਂ, ਕਾਲ ਤੱਕ ਤੇ ਸੱਦ ਕੇ ਫਿਰ ਉਹੀ ਗੱਲ ਆ ਜਾਂਦੀ ਵੀ ਤੁਸੀਂ ਖਾਈ ਜਾਂਦੇ ਗੁਰੂ ਘਰ ਨੂੰ, ਇਹਨਾਂ ਨੇ ਉੱਥੇ ਗਾਤਰੇ ਪਾਏ ਨੇ, ਅੰਮ੍ਰਿਤ ਛਕੇ ਨੇ, ਇਹ ਕੰਮਾਂ ਨੂੰ ਕੀਤੇ ਨੇ। ਤੁਸੀਂ ਆਪੇ ਇੱਕ ਪਹਿਲਾਂ ਗੱਲ ਕਹੀ ਆ, ਵੱਡੇ ਬੰਦੇ ਰਿਸ਼ਤੇਦਾਰ ਬਸ ਇਸੇ ਕਰਕੇ ਉਹਨੇ 15,000 ਕਿਸੇ ਨੂੰ 11,000 ਜੁਰਮਾਨਾ ਪਾ ਕੇ ਜਿਹੜਾ ਸੀ ਇਹਨਾਂ ਨੂੰ ਇੱਥੋਂ ਟ੍ਰਾਂਸਫਰ ਕਰ ਦਿੱਤੀ ਹੈ ਕਿਸੇ ਹੋਰ ਜਗ੍ਹਾ ਦੇ ਉੱਤੇ ਜੀ। ਹੁਣ ਇਹਦੇ ਨਾਲ ਹੀ ਜੁਲਦਾ ਵਾ ਦੇਖ ਸਰ ਜੀ, ਗੁਰਦੁਆਰਾ ਦੇਖ ਸਰ ਕਟਾਣਾ ਲੁਧਿਆਣਾ ਦੇ ਵਿੱਚ, ਤੇ ਉੱਥੇ ਵੀ ਘਪਲਾ ਇੰਝ ਹੋਇਆ ਵੀ ਸਟੋਰ ਦੇ ਵਿੱਚ ਕਣਕ ਜਾ ਰਹੀ ਹੈ 25 ਕੁਇੰਟਲ, ਅੱਛਾ ਜੀ, ਲਿਖੀ ਜਾ ਰਹੀ 20 ਕੁਇੰਟਲ, ਅੱਛਾ, ਤੇ ਪੰਜ ਕਿਉਂ? ਇੱਕ ਤਾਂ ਪੱਟੀ ਸਾਹਿਬ ਆਵਾਜ਼ ਕੱਟ ਰਹੀ ਹੈ ਥੋੜੀ ਜੀ। ਹਾਂਜੀ ਹੁਣ ਠੀਕ ਹੈ ਜੀ? ਹਾਂਜੀ ਹਾਂਜੀ ਹੁਣ ਠੀਕ ਹੋ ਗਈ ਜੀ? ਹਾਂਜੀ ਹਾਂਜੀ ਹਾਂਜੀ, ਅੱਛਾ, ਉਹ ਦੇਖ ਸਰ ਕਟਾਣਾ ਦੇ ਵਿੱਚ ਜਿਹੜੀ ਕਣਕ ਜਾਂਦੀ ਪਸਾਈ ਵਾਸਤੇ ਚੱਕੀ ਤੇ, ਉਹਦੇ ਵਿੱਚ ਜੇ 20 ਕੁਇੰਟਲ ਗੱਲ ਲਿਖੀ ਹੈ ਕਣਕ ਤੇ ਭੇਜੀ 25 ਕੁਇੰਟਲ, ਤੇ 5 ਕੁਇੰਟਲ ਆਪ ਖਾ ਪੀ ਗਏ ਉੱਤੋਂ ਦੀ ਉੱਤੇ ਚੱਕੀ ਵਾਲਾ। ਇਹ ਬੜਾ ਮੈਂ ਵੇਖਿਆ ਜੀ, ਇਹ ਚੱਕੀਆਂ ਵਾਲਿਆਂ ਨਾਲ ਤੇ ਕਰਿਆਨੇ ਵਾਲਿਆਂ ਨਾਲ ਬੜਾ ਗੰਢ ਧੁੱਪਾ ਇਹਨਾਂ ਦਾ। ਬਿਲਕੁਲ ਬਿਲਕੁਲ ਬਿਲਕੁਲ, ਗੱਡੀ ਵਿੱਚ ਕੀ ਕਰਦੇ ਆ, ਮਿਰਚ ਮਸਾਲਾ ਲੈਣ ਜਾਂਦੇ, ਉੱਥੇ ਦੇਸੀ ਘਿਓ ਦੇ ਪੀਪੇ ਲਾਏ, ਮਿਰਚ ਮਸਾਲਾ ਲੈਣ ਗਏ ਰਿਫਾਈਂਡ ਲਾਏ, ਹੈ ਜੀ, ਇਹ ਮੋਟਾ ਕੰਮ ਲਾ ਆਉਂਦੇ, ਨਾਲੇ ਕੀ ਕਹਿੰਦੇ ਆਪਦਾ ਪੈਸੇ ਬਿੱਲ ਪਾ ਆਉਂਦੇ। ਆਲਮਗੀਰ ਗੁਰਦੁਆਰੇ ਦੇ ਵਿੱਚੋਂ ਗੱਡੀ ਆਉਂਦੀ ਗਿੱਲਾਂ ਵਾਲੀ ਨਹਿਰ ਦੇ ਉੱਤੇ, ਇੱਕ ਕਰਿਆਨੇ ਦੀ ਦੁਕਾਨ ਸੀ ਖਾਲਸਾ ਕਾਲ ਇੰਜੀਨੀਅਰਿੰਗ ਕਾਲਜ ਦੀਆਂ, ਉੱਥੋਂ ਕਰਿਆਨਾ ਲੈਂਦੇ ਉਹ। ਉਹ ਮੈਨੂੰ ਸਮਝ ਨਾ ਆਵੇ ਵੀ ਗੱਲ ਕੀ, ਐਵੇਂ ਉਦੋਂ ਉਮਰ ਵੀ ਐਡੀ ਹੈ ਨਹੀਂ ਸੀ, ਪੱਤਰਕਾਰਤਾ ਵਾਲੀ ਉਮਰ ਨਹੀਂ ਸੀ ਨਾ, ਪਰ ਉਹ ਚੀਜ਼ ਤਾਂ ਪਤਾ ਲੱਗ ਗਿਆ ਮੈਂ ਗੜਬੜ ਆ ਕੋਈ। ਤੇ ਉਹ 2 ਪੀਪੇ ਜੀ ਹਫ਼ਤੇ ਬਾਅਦ 2 ਪੀਪੇ ਲਾ ਜਾਂਦੇ ਸੀ ਉੱਥੇ, ਦੱਸੋ ਦੇਸੀ ਘਿਓ ਦੇ। ਇਹ ਤੇ ਬੜੀ ਛੋਟੀ ਗੱਲ ਆ ਜੀ, ਤੁਸੀਂ ਇਹ ਵੇਖੋ ਜੀ, ਇੱਕ ਬੜਾ ਵੱਡਾ ਗੁਰਦੁਆਰਾ ਵਾ, ਨਾ ਗੁਰਦੁਆਰੇ ਨਾਂ ਲੈਣਾ, ਨਾ ਮੈਂਬਰ ਦਾ ਨਾਂ ਲੈਣਾ, ਨਾ ਮੈਨੇਜਰ ਦਾ ਨਾਂ ਲੈਣਾ। ਉੱਥੇ ਮੈਨੇਜਰ ਲੱਗਾ ਸੀ ਤੇ ਉਹ ਜਿਹੜਾ ਇੱਕ ਐਕਟਿੰਗ ਪ੍ਰਧਾਨ ਬਣ ਗਿਆ ਕਿਸੇ ਵੇਲੇ ਸਾਡਾ SGPC ਦਾ ਜੀ, ਉਹਦਾ ਉਹ ਬੰਦਾ ਸੀ ਉਸ ਗੁਰਦੁਆਰੇ ਦੇ ਵਿੱਚ, ਜਿਹੜਾ ਉਹਨਾਂ ਲੰਗਰ ਇੰਨਾ ਕੁ ਪੈਸੇ ਪਾ ਦਿੱਤੇ ਵੀ ਉਹ ਕਿਤੇ ਵੱਧ ਗਿਆ ਜਿਹੜੀ ਆਮਦਨ ਨਾਲ। ਅੱਛਾ ਜੀ, ਉਹ ਕਹਿਣ ਲੱਗੇ ਇੰਸਪੈਕਟਰ, ਕਹਿੰਦੇ ਭਾਈ ਗੱਲ ਸੁਣੋ, ਤੇਰੀ ਲੰਗਰ ਦੀ ਜਿਹੜੀ ਆ ਉਹ ਜ਼ਿਆਦਾ ਖਰਚਾ ਵਾ ਤੇ ਆਮਦਨ ਘੱਟ, ਚੱਕਰ ਕੀ ਆ, ਉਹਦਾ ਸੰਗਤ ਬੜੀ ਆਉਂਦੀ ਆ, ਬੰਦਾ ਗੋਲ ਕਿਉਂ ਨਹੀਂ ਵਧੀ, ਗੋਲ ਕਿਉਂ ਨਹੀਂ ਵਧੀ, ਸੰਗਤ ਬੜੀ ਆਉਂਦੀ ਆ ਤਾਂ। ਔਰ ਉਹਨਾਂ ਲੋਕਾਂ ਨੇ SGPC ਦੀ ਇਲੈਕਸ਼ਨ ਵਿੱਚ ਉਸ ਲੰਗਰ ਦੇ ਵਿੱਚ ਦੇਸੀ ਸ਼ਰਾਬ ਹੀ ਕਰਦੀ। ਓਏ ਵਾਹਿਗੁਰੂ, ਦੱਸੋ। ਉਹ ਮੈਨੂੰ ਪਤਾ ਲੱਗਾ, ਮੈਂ ਗੋਲ ਗੋਲ ਖਬਰ ਲਾਈ ਤੇ ਮੈਨੂੰ SSP ਦਾ ਫੋਨ ਆਇਆ ਵੀ ਸਿੱਧੀ ਖਬਰ ਨਾ, ਦੁਬਾਰਾ ਨਾ ਖਬਰ ਨਾ ਲਾਈ, ਬੜੀ ਬਦਨਾਮੀ ਆਪਣੀ ਹੋਣੀ। ਅੱਛਾ, ਮੈਂ ਕਿਹਾ ਨਹੀਂ ਲਾਉਂਦੇ ਜੀ, ਪਰ ਅਸੀਂ ਤਾਂ ਕਾਰਵਾਈ ਕਰ ਰਹੇ, ਇਹ ਨੀ ਗੱਲ, ਅਸੀਂ ਇਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਕਾਰਵਾਈ ਦੇ ਖਿਲਾਫ਼ ਕਰਾਂਗੇ, ਦੱਸੋ ਜੀ ਕਹਾਂਗੇ ਅਸੀਂ ਕਿਸੇ ਤਰੀਕੇ ਨਾਲ ਕਾਰਵਾਈ ਕਰਾਂਗੇ ਜੀ। ਤੇਰਾ ਸੰਕੇਤ ਸਾਨੂੰ ਮਿਲ ਗਿਆ ਵਾ, ਗਾਹ ਖਬਰ ਨਾ ਲੈ, ਮਤਲਬ ਕਿ ਗੁਰਸਿੱਖ ਹੁੰਦੇ ਆ SSP, ਉਹ ਕਹਿੰਦੇ ਨਾ ਯਾਰ ਕੰਮ ਨਾ ਕਰ, ਦੱਸੋ ਅੱਜ ਉਹ ਜਿਹੜਾ ਅਫਸਰ ਬੜੇ ਵੱਡੇ ਅਹੁਦੇ ਤੇ ਬੈਠਾ ਪੰਜਾਬ ਦੇ ਵਿੱਚ, ਇਹ ਇੱਥੋਂ ਤੱਕ ਕਰ ਦਿੰਦੇ। ਹੁਣ ਦੇਖ ਸਰ ਕਟਾਣਾ ਚ ਇਹਨਾਂ ਨੇ ਕੀ ਕੀਤਾ, ਜੇ 20 ਕੁਇੰਟਲ ਕਣਕ ਲਿਖੀ ਹੈ ਤੇ 25 ਕੁਇੰਟਲ ਭੇਜਤੀ ਹੈ, 5 ਕੁਇੰਟਲ ਖਾ ਗਏ ਉਹਦੀ, ਫਿਰ ਜਾਂ ਤੁਸੀਂ ਜਾਂਚ ਪਤਾ ਲੱਗਾ ਵੀ ਇਹ ਕੁਛ ਕੀਤਾ, ਤੇ ਉੱਥੇ ਵੀ ਮਹਿੰਦਰ ਸਿੰਘ ਆਹਲੀ ਨੇ ਕਮੇਟੀ ਨੀ ਬਣਾਈ। ਅੱਛਾ ਜੀ, ਉਸਨੂੰ ਪਤਾ ਸੀ ਮੈਂਬਰਾਂ ਦੇ ਪੈਸੇ ਪੂਰੇ ਖਾਦਾ ਲੈ ਕੇ, ਤੇ ਇਹਨਾਂ ਕਹਿਣਾ ਤੂੰ ਮੇਰਾ ਫਿਰ ਹੋਈ ਨੀ, ਤੇ ਮੈਂਬਰ ਦੀ ਅੱਖੀ ਮੰਨੀ ਜਾਣੀ, ਮੇਰੀ ਕਿ ਸੁਣਨੀ ਨੀ। ਉਹਨੇ ਉੱਥੇ ਵੀ 15,000 ਰੁਪਇਆ ਮੈਨੇਜਰ ਨੂੰ, 11,000 ਸਟੋਰ ਕੀਪਰ ਨੂੰ, ਇਹ ਸਾਰਿਆਂ ਨੂੰ ਪੈਸੇ ਪਾ ਕੇ ਤੇ ਉਹਨਾਂ ਵੀ ਟ੍ਰਾਂਸਫਰ ਕਰਤੀ ਉੱਥੇ ਕਿਤੇ ਹੋਰ ਜਗ੍ਹਾ। ਦੱਸੋ ਇਹ ਬੜਾ, ਉਹ ਕਹਿੰਦਾ ਕੀ ਕਰੀਏ ਅਸੀਂ, ਦੱਸੋ ਜੇ ਢਾਂਚਾ ਹੀ ਵਿਗੜਿਆ ਪਿਆ, ਜਿੰਨਾ ਕੁਛ ਕਰ ਸਕਦੇ ਫਿਰ ਤਾਂ SGPC ਦੇ ਮੈਂਬਰ ਹੀ ਕੀ ਕਹਿੰਦਾ ਸਾਰੇ ਮੁਲਾਜ਼ਮ ਹੀ ਖਾਲੀ ਹੋ ਜਾਣਗੇ ਜੇ ਐਂ ਕੰਮ ਚੱਲਿਆ, ਗਿਣਤੀ ਦੇ ਹੀ ਰਹਿ ਜੀ, ਹੈ ਉੱਥੇ ਹੈਗਾ, ਉੱਥੇ ਨਹੀਂ ਗੱਲ ਨਹੀਂ, ਉੱਥੇ ਕਈ ਬੰਦੇ ਚੰਗੇ ਵੀ ਹੈਗੇ ਜੀ, ਉਹ ਹੀ ਗੱਲ ਨਹੀਂ, ਗਿਣਤੀ ਦੇ ਹੀ ਰਹਿ ਜਾਣਗੇ ਨਾ ਫਿਰ ਤਾਂ। ਲੇਕਿਨ ਉਹਨਾਂ ਦੀ ਗੱਲ ਸੁਣ ਲਈ ਤਿਆਰ ਨਹੀਂ ਗਾ, ਉਹਨਾਂ ਵਿੱਚ ਬੈਗ ਕੋਈ ਨਹੀਂ ਹੈਗੀ, ਉਹ ਕਲਰਕ ਭਰਦੀ ਹੋਏ ਕਲਰਕ ਹੀ ਰਿਟਾਇਰ ਹੋ ਜਾਂਦੇ ਆ, ਫਿਰ ਉਹੀ ਗੱਲ ਨਾ, ਸੇਵਾ ਦਾ ਸੇਵਾ ਦਾ ਚੜਾਇਆ ਹੱਥ ਨਹੀਂ ਨਿੱਗੇ ਕੀਤੇ। ਤੇ ਇਸ ਕਰਕੇ ਜਿਹੜੀ ਹਾਲਤ ਮਾੜੀ ਆ, ਇਹ ਹੁਣ ਵੇਖੋ ਘਿਓ ਦੀ ਗੱਲ ਸੀ ਜਿਹੜੀ,
ਕਿ ਉਹਦੇ ਵਿੱਚ ਐਸਜੀਪੀਸੀ ਬਿਲਕੁਲ ਟੈਕਨੀਕਲੀ ਤੌਰ ਤੇ ਬਿਲਕੁਲ ਐਸਜੀਪੀਸੀ ਠੀਕ ਹੈ। ਉੱਥੇ ਰਣਾਵਾ ਸਾਹਿਬ ਜਿਹੜੀ ਪ੍ਰੈਸ ਨੂੰ ਕਰਕੇ ਕਿਹਾ ਵੀ ਵਿਕਟ ਕਿਉਂ ਨਹੀਂ ਲੈਣਗੇ, 3.5 ਲੱਖ ਕਿਸਾਨ ਜਿਹੜਾ ਪ੍ਰਭਾਵਿਤ ਹੋਊਗਾ ਉਹ ਇੱਕ ਵੱਖਰੀ ਗੱਲ ਆ। ਉਹ ਕਹਿੰਦੇ ਜੀ ਅਸੀਂ ਕੋਟੇਸ਼ਨਾਂ ਮੰਗਾਈਆਂ ਵਾ, ਜਿਹੜੀ ਕੋਟੇਸ਼ਨ ਸਭ ਤੋਂ ਘੱਟ ਸੀ 315 ਰੁਪਏ, ਅਸੀਂ ਉਹਨੂੰ ਦਿੱਤਾ ਵੀ ਤੂੰ ਠੇਕਾ ਲੈ ਲਾ। ਹੁਣ ਹੋਣਾ ਕੀ ਮੈਂ ਤੁਹਾਨੂੰ ਦੱਸ ਦਿੰਦਾ, ਠੇਕਾ ਇਹਨਾਂ ਦੇ ਦਿੱਤਾ, ਉਹਦਾ ਜਵਾਬ ਵੀ ਦੇ ਦਿੱਤਾ ਵੀ ਵੇਖੋ ਜਿਹੜਾ ਵਿਰਕ ਦਾ ਘਿਓ ਪੀਪੇ ਚ ਘੱਟ ਹੁੰਦਾ ਸੀ ਉਹਦਾ ਸੁੱਕਾ ਦੁੱਧ ਜਿਹੜਾ ਅਸੀਂ ਘੱਟ ਹੁੰਦਾ ਸੀ, ਸਾਨੂੰ ਉੱਥੋਂ ਸੈਟਿਸਫੈਕਸ਼ਨ ਨਹੀਂ ਸੀ ਹੈਗੀ, ਜਾਂ ਅਸੀਂ ਪੂਰਾ ਦਿੰਦੇ ਪਰ ਅਸੀਂ ਮੰਨ ਲੈਂਦੇ ਅਸੀਂ ਮਹਿੰਗਾ ਵਜਾ ਲੈਂਦੇ। ਲੇਕਿਨ ਚੰਗਿਆਈ ਗੱਲ ਇਹ ਸੀ ਇਹ ਜਿਹੜੀ ਗੁਰੂ ਜੀ ਗੋਦ ਕੋ ਸੰਗਤ ਵਾਸਤੇ ਆ, ਇੱਥੇ ਜੇ ਕਿਤੇ ਤੁਸੀਂ ਕੋਈ ਪੈਸੇ ਤਾਂ ਵੱਧ ਲੈ ਲੈਂਦਾ ਵਿਰਕੀ ਵਾਲਾ, ਤੇ ਕਿਤੇ ਸਰਕਾਰੀ ਖਾਤੇ ਜਾਂਦੇ, ਇੱਕ ਜਿਹੜੇ ਲੋਕ ਉੱਥੇ ਨੌਕਰੀ ਕਰਨ ਨੌਕਰੀ ਨਹੀਂ ਜਾਂਦੀ ਉਹਨਾਂ ਨੂੰ ਬਚਾ ਦਿੰਦੇ ਹੋ, ਤੁਸੀਂ ਜਾ ਕੇ ਪੂਨੇ ਦੀ ਫਰਮ ਨੂੰ ਠੇਕਾ ਦੇ ਦਿੱਤਾ। ਹੁਣ ਕੀ ਆ, ਹੁਣ ਇਹ ਆ ਵੀ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਜੀ ਕਹਿੰਦੇ ਜੀ ਸਭ ਤੋਂ ਘੱਟ ਜਿਹੜਾ ਹੈਗਾ ਸੀ ਨਾ ਰੇਟ ਉਹਨੂੰ ਠੇਕਾ ਦਿੱਤਾ ਸੀ, ਲੇਕਿਨ ਬਾਅਦ ਚ ਉਹਨੇ ਕਿਹਾ ਤਾ ਜੀ ਦੇਖੋ ਹਨੇਰੀ ਆ ਗਈ ਤੇ ਮੇਰਾ ਖਰਚਾ ਹੀ ਬੜਾ ਹੋ ਗਿਆ, ਦੱਸੋ ਇੰਨੇ ਪੈਸੇ ਤੁਸੀਂ, ਉਹਨੇ ਕੁਝ ਵਧਾ ਕੇ ਤੇ 2 ਗੁਣਾ ਤੋਂ ਵੱਧ ਪੈਸੇ ਲੈ ਗਿਆ। ਇੱਥੇ ਵੀ ਨਹੀਂ ਕੁਝ ਹੋਣਾ, ਉਹਨੇ ਕਹਿਣਾ ਜੀ ਪਿੱਛੋਂ ਦੁੱਧ ਦਾ ਰੇਟ ਵੱਧ ਗਿਆ ਜੀ ਮੈਨੂੰ ਘੱਟਾ ਪੈ ਗਿਆ ਮੈਨੂੰ ਪੈਸੇ ਵੱਧ ਦਿਓ, ਫਿਰ ਲੈਣ ਦੇਣ ਹੋਏਗਾ ਉੱਥੇ ਲੈਣ ਦੇਣ ਵੱਧ ਪੈਸੇ ਜਾਣਗੇ ਉਹਨੂੰ। ਹਾਲ ਦੀ ਕਰੀ ਐਸ ਡੀ ਪੀ ਸੀ ਬਿਲਕੁਲ ਠੀਕ ਹੈ, ਐਸ ਡੀ ਪੀ ਸੀ ਨੇ ਬਿਲਕੁਲ ਠੀਕ ਕੀਤਾ ਵੀ ਘੱਟ ਰੇਟ ਉਹਦਾ ਹੈਗਾ ਸਾਨੂੰ ਘੱਟ ਰੇਟ ਤੁਸੀਂ ਲੈ ਰਹੇ ਹੋ, ਠੀਕ ਹੈ ਕੋਈ ਗੱਲ ਨੀ। ਲੇਕਿਨ ਰੰਧਾਵਾ ਸਾਹਿਬ ਦੀ ਗੱਲ ਠੀਕ ਸੀ ਵੀ ਜੇ ਤੁਸੀਂ ਇੱਥੋਂ ਸਭ ਤੋਂ ਵੱਡਾ ਉਹਨਾਂ ਦਾ ਜਿਹੜਾ ਸੀ ਗਾਹਕ ਐਸ ਡੀ ਪੀ ਸੀ ਸੀ ਵਿਰਕੇ ਦਾ, ਵੀ ਕਿਸਾਨਾਂ ਨੂੰ ਸਿੱਧੇ ਫਿਰ ਤੁਸੀਂ ਕਹਿੰਦੇ ਉੱਤੋਂ ਕਹਿੰਦੇ ਹੋ ਕਿ ਕਿਸਾਨਾਂ ਨੂੰ ਤੁਸੀਂ ਵੱਧ ਰੇਟ ਦਿਓ, ਚਲੋ ਮੇਰੀ ਗੁਜ਼ਾਰਿਸ਼ ਹੈ ਜੀ ਜਦੋਂ ਕਾਲ ਕਰਦੇ ਹੁੰਦੇ ਹੋ ਸਾਰੇ ਸੱਜਣਾ ਮਿੱਤਰਾਂ ਨੂੰ ਪਲੀਜ਼ ਥੋੜਾ ਜਿਹਾ ਨਿਗਾਹ ਰੱਖਿਆ ਕਰੋ, ਸਮਾਂ ਕਿਉਂਕਿ ਬੜਾ ਤੇਜ਼ੀ ਨਾਲ ਲੰਘਦਾ ਪਤਾ ਨਹੀਂ ਲੱਗਦਾ। ਅਤੇ ਆਪਾਂ ਹੁਣ ਗੱਲ ਕਰੀਏ ਜੀ ਪਲਾਜ਼ਮਾ ਬੈਂਕ ਨੂੰ ਮਨਜ਼ੂਰੀ ਦੀ, ਪੱਟੀ ਸਾਹਿਬ ਬਿਲਕੁਲ ਠੀਕ ਗੱਲ ਆ ਜੀ, ਜਿਹੜੀ ਪਲਾਜ਼ਮਾ ਦੀ ਤੁਸੀਂ ਗੱਲ ਕੀਤੀ ਆ ਇਹ ਪਲਾਜ਼ਮਾ ਜਿਹੜਾ ਵਾ ਬੜਾ ਕਾਰਗਰ ਸਿੱਧ ਹੋਇਆ। ਪਲਾਜ਼ਮਾ ਜਿਹੜਾ ਵਾ ਉਸੇ ਮਰੀਜ਼ ਕੋਲ ਲਿਆ ਜਾਂਦਾ ਜਿਹੜਾ ਕੋਰੋਨੇ ਤੋਂ ਠੀਕ ਹੋ ਕੇ ਘਰ ਆਉਂਦਾ। ਅੱਛਾ, ਦੂਜੇ ਦਾ ਨਹੀਂ ਲੈਣਾ ਹੈ? ਨਾ ਨਾ, 21 ਦਿਨ ਤੋਂ ਲੈ ਕੇ, ਬਲੱਡ ਲੈ ਲੈਂਦੇ, ਬਲੱਡ ਲੈ ਕੇ ਉਹ ਚੋਂ ਪਲਾਜ਼ਮਾ ਕਰ ਲੈਂਦੇ, ਚਿੱਟੇ ਸੈੱਲ ਤੇ ਰੈੱਡ ਸੈੱਲ ਵੱਖਰੇ ਕਰ ਲੈਂਦੇ, ਪਲਾਜ਼ਮਾ ਵੱਖਰਾ ਕਰ ਲੈਂਦੇ। ਇੱਕ ਬੰਦੇ ਨੂੰ ਜਿਹੜਾ ਪਲਾਜ਼ਮਾ ਲਿਆ ਹੁੰਦਾ ਉਹ 2 ਬੰਦਿਆਂ ਨੂੰ ਚੜਾ ਦਿੱਤਾ ਜਾਂਦਾ ਤੇ ਉਹਨੇ ਬੰਦੇ ਕਾਫੀ ਹੱਦ ਤੱਕ ਕਈ ਠੀਕ ਹੋਏ, ਮਤਲਬ ਜੇ ਨਹੀਂ ਠੀਕ ਹੋਏ ਤੇ ਕਈ ਨੂੰ ਰਾਹਤ ਮਹਿਸੂਸ ਹੋਈ ਉਹਨਾਂ ਦੀ। ਅੱਛਾ ਜੀ, ਹੁਣ ਪਲਾਜ਼ਮਾ ਬਾਰੇ ਪੰਜਾਬ ਸਰਕਾਰ ਨੇ ਕਹਿਤਾ ਵੀ ਤੁਸੀਂ ਇਹ ਪਲਾਜ਼ਮਾ ਲੈ ਕੇ ਤਾਂ ਬੈਂਕ ਵੀ ਬਣਾ ਸਕਦੇ ਹੋ, ਪਲਾਜ਼ਮਾ ਲੈ ਕੇ ਰੱਖ ਲਓ ਜਦੋਂ ਕੋਈ ਮਰੀਜ਼ ਦਾ ਚੜਾ ਦਿਓ, ਲੇਕਿਨ ਪ੍ਰੋਬਲਮ ਸਿਰਫ ਕੀ ਆ, ਪ੍ਰੋਬਲਮ ਇਹ ਆ ਵੀ ਬਹੁਤੇ ਮਰੀਜ਼ ਜਿਹੜੇ ਉੱਥੋਂ ਠੀਕ ਹੋ ਜਾਂਦੇ ਆ ਉਹ ਖੂਨ ਦੇਣ ਲਈ ਤਿਆਰ ਨਹੀਂ, ਉਹਨਾਂ ਨੂੰ ਪ੍ਰੈਫਰ ਕਰਨਾ ਚਾਹੁੰਦੇ, ਡਰ ਜਾਂਦੇ ਆ। 100 ਦੇ ਵਿੱਚੋਂ 10 ਮਰੀਜ਼ ਮਹਾਂ ਪ੍ਰੈਫਰ ਹੁੰਦੇ ਵੀ ਲੋ ਅਸੀਂ ਦੇ ਦਿੰਦੇ ਹਾਂ, ਲੇਕਿਨ ਜਦੋਂ ਪਿੱਛੇ ਜੀ ਆਪਾਂ ਵੀ ਰੌਲਾ ਪਾਇਆ ਸੀ ਵੀ ਨਹੀਂ ਜੀ ਕੋਈ ਤਕਲੀਫ ਨਹੀਂ ਹੁੰਦੀ, ਇੰਨਾ ਖੂਨ ਹੁੰਦਾ ਤੁਸੀਂ ਖੂਨ ਦੇ ਸਕਦੇ, ਉਦੋਂ ਕਈ ਲੋਕਾਂ ਨੇ ਆਪਾਂ ਡਾਕਟਰ ਨਾਲ ਗੱਲ ਕੀਤੀ ਸੀ, ਉਹਨਾਂ ਕਿਹਾ ਵੀ ਖੂਨ ਦੇ ਸਕਦੇ ਕੋਈ ਪ੍ਰੋਬਲਮ ਨਹੀਂ ਹੈਗੀ। ਉਦੋਂ ਥੋੜਾ ਜਿਹਾ ਵਾਧਾ ਹੋਇਆ ਸੀਗੇ ਇਹਨਾਂ ਦਾ ਤੇ ਉਹ ਪਲਾਜ਼ਮਾ ਜਿਹੜਾ ਉਹ ਬੈਂਕ ਬਣਾ ਕੇ ਜੇ ਕਿਤੇ ਤੁਸੀਂ ਇਸ ਕੋਰੋਨਾ ਦੇ ਪੀੜੇ ਠੀਕ ਕਰੋਗੇ ਤੇ ਮੇਰੇ ਖਿਆਲ ਜਿਹੜੀ ਸਾਡੀ ਇਸ ਵੇਲੇ ਜੇ 85% ਰਿਕਵਰੀ ਆ ਉਹ 90% ਹੋ ਸਕਦੀ ਪੰਜਾਬ ਜੀ, ਇਹ ਪਲਾਜ਼ਮਾ ਬੈਂਕ। ਤੇ ਇੱਕ ਬੱਚੀ ਦੀ ਗੱਲ ਦੱਸੋ ਜੀ, ਕਹਿੰਦੇ ਵਿਚਾਰੀ ਕੋਈ ਜਨਰੇਟਰ ਚ ਫਸ ਫੁਸ ਗਈ, ਕੀ ਕਹਾਣੀ ਹੋਈ, ਕੀ ਹਾਲਾਤ ਨੇ, ਕਿੱਥੋਂ ਦੀ? ਦੇਖੋ ਜੀ ਇਹ ਵੀ ਤੇ ਸਾਡੀ ਜਿਹੜੀ ਬੜੀ ਮੰਦਭਾਗੀ ਗੱਲ ਹੈ ਕਿ ਇੱਕ ਬੱਚੀ ਲਹਿਰਾ ਗਾਗਾ ਦੀ ਹੈ। ਅੱਛਾ ਜੀ, ਉਹ 28 ਮਹੱਲੇ ਦੀ ਹੈ, ਉਹ ਬਾਹਰ ਖੇਡ ਰਹੀ ਸੀ ਤੇ ਲਵਪ੍ਰੀਤ ਕੌਰ ਉਹਦਾ ਨਾਮ ਆ ਜੀ, ਇੱਕ ਜਨਰੇਟਰ ਚੱਲ ਰਿਹਾ ਸੀ ਉਹਦੀ ਬੈਲਟ ਜਿਹੜਾ ਸੀ ਉਹਦੀ ਚੁੰਨੀ ਫਸ ਗਈ। ਓਏ ਹੋਏ, ਆ ਬੈਲਟ ਵਾਲੇ ਜਨਰੇਟਰ ਵੀ ਤੇਲ ਬਚਾਉਂਦੇ ਬੜੇ ਕਰ ਲੈਂਦੇ ਆ ਨਾ ਸਿੱਧੇ। ਹਾਂਜੀ, ਉਹ ਜਦੋਂ ਉਹਦੇ ਚ ਚੁੰਨੀ ਫਸ ਗਈ, ਚੁੰਨੀ ਕੱਢਣ ਲੱਗੀ ਤੇ ਉਹਦੇ ਵਾਲ ਸੀ ਉਹ ਫਸ ਗਏ, ਵਾਲ ਫਸਣ ਨਾਲ ਉਹਦੀ ਖੋਪੜੀ ਅਲੱਗ ਹੋ ਗਈ ਤੇ ਬਾਕੀ ਅਲੱਗ ਹੋ ਗਏ। ਵਾਹਿਗੁਰੂ, ਹੁਣ ਜਦੋਂ ਖੋਪੜੀ ਅਲੱਗ ਹੋ ਗਈ ਤੇ ਉੱਥੇ ਲੋਕ ਇਕੱਠੇ ਹੋ ਗਏ, ਇਮੀਜੀਏਟਲੀ ਉੱਥੇ ਸਰਕਾਰੀ ਹਸਪਤਾਲ ਲੈ ਕੇ ਉਹਨਾਂ ਨੇ ਰੈਫਰ ਕਰਤਾ PGI ਜੀ। PGI ਦੇ ਡਾਕਟਰਾਂ ਨੇ ਕਾਫੀ ਮਿਹਨਤ ਕਰਕੇ ਉਹ ਖੋਪੜੀ ਹੁਣ ਜੋੜ ਦਿੱਤੀ ਹੈ, ਸ਼ਾਇਦ ਜੀ ਪਲਾਸਟਿਕ ਸਰਜਰੀ ਕਰਨੀ ਪਵੇ ਜੀ,
ਲੇਕਿਨ ਡਾਕਟਰ ਦਾ ਕਹਿਣਾ ਵੀ ਕ੍ਰਿਸ਼ਮਾ ਦੀ ਬੱਚੀ ਬਿਲਕੁਲ ਤੰਦਰੁਸਤ ਆ ਤੇ ਖਤਰੇ ਤੋਂ ਬਾਅਦ ਬਾਹਰ ਹੈ ਜੀ ਬੱਚੀ ਵਿਚਾਰੀ। ਤੇ ਉਹਦੇ ਪਿਤਾ ਨੇ ਕਿਹਾ ਵੀ ਇਹਦੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜੀ ਮੇਰੀ ਬੱਚੀ ਬਚ ਗਈ ਆ, ਖੋਪੜੀ ਲੈ ਗਈ ਆ, ਤੜਫੇ ਸਿਰ ਨੰਗਾ ਹੋ ਗਿਆ। ਉਹ ਵੈਸੇ ਹੀ ਤੁਹਾਨੂੰ ਪਤਾ ਜੋ ਹਾਲਾਤ ਉਸ ਤੇ ਵੇਖਣ ਦੀ ਹੁੰਦੀ ਉਹਦੇ ਵੀ ਕੰਮ ਤਾਂ ਵੇਖ ਨੀ ਸਕਦਾ ਬਿਲਕੁਲ ਜੀ ਨਹੀਂ ਵੇਖ ਸਕਦਾ। ਤੇ ਫਿਰ ਵੀ ਮੈਂ ਸੋਚਦਾ ਵੀ ਉਹਦੇ ਵਾਸਤੇ ਉਹਨਾਂ ਨੇ ਅਪੀਲ ਕੀਤੀ ਵੀ ਗਰੀਬ ਆਦਮੀ ਆ, ਗਰੀਬ ਬੰਦੇ ਨੇ ਤੇ ਇਹਨਾਂ ਵਾਸਤੇ ਤੁਸੀਂ ਇਹ ਜਿਹੜੀ ਟਿਕ ਬਹਿਣ ਹੁੰਦੀ ਡਰਾਈਵਰ ਹੈ ਪਿਓ ਦਾ। ਅੱਛਾ ਜੀ। ਹੁਣ ਉਹਨੇ ਜਿਹੜਾ ਸੁਖਵਿੰਦਰ ਸਿੰਘ ਨਾਂ ਉਹਦਾ ਹੈਗਾ, ਉਹਨੇ ਜਿਹੜੀ ਇੱਕ ਅਪੀਲ ਪਾਈ ਵਟਸਐਪ ਤੇ ਵੀ ਮੇਰੀ ਮਦਦ ਕੀਤੀ ਜਾਵੇ, ਤੇ ਲੋਕਾਂ ਨੇ ਉਹਨੂੰ 13 ਲੱਖ ਰੁਪਇਆ ਇਕੱਠਾ ਕਰਕੇ ਦੇ। ਚਲੋ ਗੁਰੂ ਮਹਾਰਾਜ ਮਿਹਰ ਕਰੇ। ਚਲੋ ਬੱਚੀ 13 ਲੱਖ ਰੁਪਇਆ ਬੱਚੀ ਦੀ ਖੋਪੜੀ ਦੇ ਖਰਚ ਸਾਰਾ ਆਉਣਾ, ਤੇ ਬਾਕੀ ਉਹਨਾਂ ਕੇ ਪੈਸੇ ਰੱਖ ਕੇ ਇਹਦੀ ਪੜ੍ਹਾਈ ਵਾਸਤੇ ਦੀ ਲਿਖਾਈ ਵਾਸਤੇ ਅਸੀਂ ਖਰਚ ਕਰਾਂਗੇ। ਜੀ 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 ਜੀ। ਚਲੋ ਵਟਸਐਪ ਆਪਣੇ ਆਪਣੇ ਤੁਸੀਂ ਜੀ 9164 ਤੇ ਆਉਣੇ ਰਹੋ। ਸਤਿ ਸ੍ਰੀ ਅਕਾਲ ਜੀ। 9164 ਤੇ ਆਉਣੇ ਰਹੋ। ਹੈਲੋ 9164 ਤੇ ਆਉਣੇ ਰਹੋ ਜੀ ਤੁਸੀਂ। 9849 ਆਉਣੇ ਰਹੋ ਜੀ। ਦਾਨੇਵਾਲੀਆ ਸਾਹਿਬ ਕਿ ਇਹਨਾਂ ਨੂੰ ਘਰ ਨੀ ਭੇਜਦੇ, ਇਹਨਾਂ ਨੂੰ ਕਿੱਥੇ ਭੇਜਦੇ ਆ? ਇੱਥੇ ਫਗਵਾੜੇ ਦੀਆਂ 2 ਸ਼ਾਖਾਵਾਂ ਆ ਜੀ। ਅੱਛਾ ਜੀ। ਇੱਕ ਗੁਰਦੁਆਰਾ ਚੋੜਾ ਖੂਹ ਫਗਵਾੜਾ, ਇੱਕ ਗੁਰਦੁਆਰਾ ਸੁਖਚੈਨਾਣਾ ਸਾਹਿਬ ਫਗਵਾੜਾ, ਦੋਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰੇ ਆ ਜੀ। ਜੀ ਜੀ। ਇਹਨਾਂ ਨੂੰ ਕੀ ਕਰਦੇ ਇਧਰੋਂ ਕੱਢ, ਜੇ ਕੋਈ ਚੋਰੀ ਕਰਦਾ ਫੜ ਲੈਂਦੇ ਆ, ਕੋਈ ਸ਼ਰਾਬ ਪੀਂਦਾ ਫੜ ਲੈਂਦੇ ਆ ਤੇ ਇਸ ਗੁਰਦੁਆਰੇ, ਇਧਰੋਂ ਕੱਢਦੇ ਤਾਂ ਉਸ ਗੁਰਦੁਆਰੇ, ਜਾਂ ਕੋਈ ਵੱਧ ਕੀ ਕਰਦੇ, ਜਾਂ ਮੋਹ ਸਾਹਿਬ ਭੇਜ ਦਿੰਦੇ ਆ, ਜਾਂ ਇੱਧਰ ਕਰਤਾਰਪੁਰ ਭੇਜ ਦਿੰਦੇ, ਜਾਂ ਬੰਗਿਆ ਚਰਨ ਕਮਲ ਭੇਜ ਦਿੰਦੇ ਆ। ਬਸ ਜੀ ਇਹਨਾਂ ਦਾ ਇਹ ਇੰਨੀ ਵਾਰੀ ਇਹਨਾਂ ਦੇ ਬੰਦੇ ਫੜੇ ਗਏ ਆ ਗ੍ਰੰਥੀ ਤੱਕ। ਮੈਂ ਕਹਿੰਦਾ ਤੁਸੀਂ ਛੱਡੇ ਹੀ ਗੱਲਾਂ ਦਿਓ, ਮੀਟ ਮਾਸ ਸ਼ਰਾਬ ਖਾਂਦੇ ਪੀਂਦੇ ਚੋਰੀਆਂ ਕਰਦੇ, ਔਰ ਦੇਖ ਦੀਆਂ ਪਰਚੀਆਂ ਦੇ ਉੱਤੇ ਤਾਂ ਤੀਸਰੇ ਦਿਨ ਬੰਦਾ ਫੜ ਹੋ ਜਾਂਦਾ, ਬਸ ਉਧਰ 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 ਕੈਮਰੇ ਲੱਗੇ ਆ ਗੋਲਕ ਦੇ ਸਾਹਮਣੇ, ਉੱਥੋਂ ਫੜਦੇ ਆ ਤਾਂ ਦੂਸਰੇ ਗੁਰਦੁਆਰੇ, ਜੇ ਉੱਧਰ ਫੜਦੇ ਆ ਤਾਂ ਇੱਧਰਲੇ ਗੁਰਦੁਆਰੇ। ਬਸ ਜੀ ਇਹਨਾਂ ਦਾ ਇਹੀ ਹਾਲ ਆ, ਮੈਂ ਇਹੀ ਕਹਿਣਾ ਸੀ। ਥੈਂਕ ਯੂ ਜੀ, ਮਿਹਰਬਾਨੀ ਜੀ। ਮੈਂ ਇੱਕ ਵੀਰ ਜੀ ਦਾ ਜਵਾਬ ਦੇਣ ਲੱਗਾ ਜੀ, ਮੇਰਾ ਵਿਆਹ ਜਵਾਬ ਸੁਣ ਕੇ ਜਾਣਾ ਜੀ ਹੁਣ। ਹਾਂ ਬਿਲਕੁਲ ਜੀ, ਜਵਾਬ ਦਿਓ ਫਿਰ ਆਪਾਂ। ਜਵਾਬ ਇਹ ਆ ਜੀ, ਇੱਕ ਮੈਂਬਰ ਨੇ ਜਿਹੜਾ ਸੀ ਇੱਕ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਜਿਹੜਾ ਕੜਾਹ ਪ੍ਰਸ਼ਾਦ ਦੀ ਪਰਚੀਆਂ ਤੇ ਰੈਫਰੀ ਕਰਦਾ ਫੜ ਲਿਆ। ਮੈਂਬਰ ਕਹਿੰਦਾ ਯੂ ਆਰ ਸਸਪੈਂਡਡ ਜੀ। ਉਹ ਹੱਸ ਪਿਆ, ਕਹਿੰਦਾ ਠੀਕ ਹੈ ਜੀ। ਉਹ ਲਾ ਕੇ ਮੈਨੇਜਰ ਨੂੰ ਕਹਿੰਦਾ ਵੀ ਮੈਂ ਤੂੰ ਸਸਪੈਂਡ ਕਰਕੇ ਇਹਦੀ ਹੁਣੇ ਰਿਪਟ ਲੈ ਦੇ, ਕਾਗਜ਼ ਦੇ ਹੁਣੇ ਲਿਖ ਦੀ ਰਿਪਟ ਜੀ। ਉਹ ਕਹਿੰਦਾ ਜੀ ਮੈਂ ਕਿਵੇਂ ਲੱਗ ਸਕਦਾ, ਤੁਹਾਡੇ ਕੋਲ ਅਧਿਕਾਰ ਨਹੀਂ ਹੈਗਾ। ਨਾ ਮੇਰੇ ਕੋਲ ਅਧਿਕਾਰ ਹੈ, ਮੈਂ ਸ਼ਿਕਾਇਤ ਕਰਦਾ ਤੁਹਾਡੀ, ਮੈਂ ਲਿਖ ਕੇ ਦੇ, ਮਾੜਾ ਲਿਖ ਕੇ ਦੋਖਾ ਲਿਖ ਦਿਓ, ਮੈਂ ਤੁਹਾਡਾ ਪਾ ਦੇਣਾ ਵੀ ਮੈਂਬਰ ਸਾਹਿਬ ਨੇ ਫੜਿਆ ਤੇ ਨੇਰ ਵੀ ਕੱਢਿਆ, ਤੁਹਾਡੀ ਮੈਂ ਸਿਫਾਰਿਸ਼ ਕਰਦਾ ਤੇ ਖਿਲਾਫਦਾਰੀ ਕੀਤੀ ਜਾਵੇ ਜੀ। ਇਹ ਕਾਬਰੀ ਕਾਰਵਾਈ ਹੋਣੀ ਹੈ ਹੈੱਡ ਆਫਿਸ ਤੋਂ। ਚਲੋ ਜੀ ਮੈਂਬਰ ਸਾਹਿਬ ਚੁੱਪ ਕਰਕੇ ਚੱਲੇ ਵੀ ਮੈਂ ਮੈਂਬਰ ਕਾਹਦਾ, ਮੇਰੇ ਕੋਲ ਇੰਨੀ ਪਾਵਰ ਵੀ ਨਹੀਂ ਹੈਗੀ, ਮੈਂ ਚੋਰ ਫੜਿਆ ਚੋਰ ਦੇ ਖਿਲਾਫ਼ ਕਾਰਵਾਈ ਕਰਨ ਯੋਗਾ ਨਹੀਂ ਕਰਦੇ। ਹੋਇਆ ਕੀ ਜੀ, ਅਜਲਾਸ ਆ ਗਿਆ, ਜਨਰਲ ਆ ਗਿਆ ਸੀ ਪੀਸੀ ਦਾ ਜੀ। ਉਸ ਮੈਂਬਰ ਨੇ ਚੋੜਾ ਸਾਹਿਬ ਪ੍ਰਧਾਨ ਸੀ, ਉਹਨੇ ਸਟੇਜ ਤੇ ਖਲੋ ਕੇ ਕਿਹਾ ਜੀ ਜੇ ਸਾਡੇ ਕੋਈ ਇਹ ਪਾਵਰ ਨਹੀਂ ਹੈਗੀ ਤੇ ਫਿਰ ਅਸੀਂ ਮੈਂਬਰ ਕਾਹਦੇ ਹੈਗੇ ਆ, ਅਸੀਂ ਚੋਰ ਨੂੰ ਚੋਰ ਨਹੀਂ ਕਹਿ ਸਕਦੇ, ਬਾਕੀ ਸਾਡੇ ਕੋਈ ਕੀ ਰਹਿ ਗਿਆ ਫਿਰ। ਤੇ ਉਹਨਾਂ ਨੇ ਅੱਗੋਂ ਨਿਗਲ ਕਹਿਤੀ ਪੋਲੇ ਜੇ ਚੋੜਾ ਸਾਹਿਬ ਨੇ ਵੀ ਮੈਂਬਰ ਸਾਹਿਬ ਤੁਹਾਡੇ ਕੋਲ ਆ ਕੇ ਪਾਵਰ ਨਹੀਂ ਗੀ, ਤੁਸੀਂ ਸਿਫਾਰਿਸ਼ ਕਰਕੇ ਲਿਖ ਕੇ ਭੇਜ ਦਿਓ, ਇਸ ਤੇ ਕਾਰਵਾਈ ਅਸੀਂ ਕਰਾਂਗੇ, ਸੈਕਟਰੀ ਕਰੇਗਾ ਸਾਡਾ ਇੱਥੇ ਓਬਜੈਕਟਿਵ ਕੇ ਕਾਰਵਾਈ, ਅਸੀਂ ਇਹਦੀ ਪੜਤਾਲ ਵੀ ਕਰਾਵਾਂਗੇ, ਮਤਲਬ ਸਕਸੈਸਫੁਲ ਕਾਰਵਾਈ ਕਰਾਂਗੇ ਅਸੀਂ। ਉਹਦੇ ਚ ਤੁਹਾਡੇ ਵਰਗਾ ਮੈਂਬਰ ਉੱਠਿਆ ਜੀ, ਕਹਿੰਦਾ ਚੋੜਾ ਸਾਹਿਬ ਇੱਕ ਮਿੰਟ ਜੀ ਤੁਹਾਨੂੰ। ਉਹ ਕਹਿੰਦਾ ਚੋੜਾ ਸਾਹਿਬ ਬੜੀ ਚੰਗੀ ਗੱਲ, ਵਾਕਿਆ ਮੈਂਬਰ ਕੋਲ ਪਾਵਰ ਹੋਣੀ ਚਾਹੀਦੀ, ਮੈਂਬਰ ਨਹੀਂ ਐਸੀ ਵੀ ਉਹਨੂੰ ਪਾਵਰ ਦੇ ਪਏ ਹੋਈ ਹੋਵੇ ਜੀ। ਕਹਿੰਦਾ ਮੇਰੀ ਗੱਲ ਸੁਣ ਲਓ, ਇਹ ਮੈਂਬਰ ਸਾਹਿਬ ਤੇ ਚੁੱਪ ਕਰਕੇ ਆ ਗਏ ਇੱਥੋਂ, ਜੇ ਕਿਤੇ ਮੇਰੇ ਕਿਸੇ ਗੁਰਦੁਆਰੇ ਚ ਮੈਂਬਰ ਆ ਕੇ ਬੰਦਾ ਮੈਂ ਫੜਿਆ ਚੋਰ ਕਰਦਾ, ਜਾਂ ਮੈਂ ਨੀ ਜਾਂ ਉਹ ਹੈ ਨੀ, ਮੈਂ ਧੋਣ ਲੱਗ ਜੇ ਜਦੋਂ ਕੋਈ ਤੁਹਾਡੇ ਕੋਲ ਨੀ ਆਊਗਾ ਜੀ, ਮੇਰੀ ਬਸ ਇੰਨੀ ਗੱਲ ਆ। ਉਹ ਚਲੋ ਉਹ ਗੱਲ ਹੋ ਗਈ, ਮਤਲਬ ਇਹੋ ਜੇ ਵੀ ਮੈਂਬਰ ਹੈਗੇ ਜਿਹੜੀ ਆਪਣੀ ਸਿਰ ਧੜਦੇ ਲਾਉਣ ਵਾਲੇ, ਤੇ ਵੀਰ ਜੀ ਤੁਸੀਂ ਸਾਡੀ ਗੱਲ ਦੀ ਪੁਸ਼ਟੀ ਕਰਦੀ ਵੀ ਝੂਠ ਨੀ ਬੋਲਦੇ, ਸੱਚੀ ਗੱਲ ਕੀਤੀ ਵੀ ਵਾਕਿਆ ਉੱਥੇ ਗੱਲਾਂ ਹੋ ਰਹੀਆਂ ਜੀ, ਲੇਕਿਨ ਤੁਸੀਂ ਵੀਰ ਜੀ ਇਲਾਕੇ ਦੇ ਲੋਕ ਥੋੜੇ ਜਿਹੇ ਸਰਗਰਮ ਹੋ, ਇਕੱਠੇ ਹੋ, ਇਹਨਾਂ ਚੋਰਾਂ ਦੇ ਪੱਲੇ ਕੁਛ ਨੀ ਹੁੰਦਾ, 2-4 ਵਜੇ ਉੱਥੇ ਜਾ ਕੇ ਤੁਸੀਂ ਰੌਲਾ ਪਾਓਗੇ, ਮੁੜ ਕੇ ਆਪੇ ਕੱਟਣਗੇ, ਥੋੜੇ ਵਾਲੇ ਕੱਟਣਗੇ ਜਰੂਰ, ਥੋੜੀ ਜਿਹੀ ਕੋਸ਼ਿਸ਼ ਕਰੋ ਜੀ।